जद कोई नारी यार नाले बेवफाइयां कर दी ओदे वल वेख के तेरा चेता आ जांदा जद विछड़न दे लई हां छड़न दे लई तौमत यार ते तर दी ओदी चाल वेख के मेरा दिल कमला जांदा जद कोई नारी यार नाले बेवफाइयां कर दी ओदे वल वेख के तेरा चेता आ जांदा। सिद्धू मूसे वाला जिहड़ा छोटा वीर साडा उन्हें बब्बू मान साहब नूं बुरा भला कहा। मैं बब्बू मान साहब का बहुत ज्यादा दिलों रिस्पैक्ट करता है जे फैन छोटे होंदे तो सुनया उन्होंने मैनू उदन की गल जी मेरे मतलब पहला भी कंट्रोवर्सी करता रहिंदा है होर मुंडिया नाल होर गायकां नाल अपने इन्ने कलाकार इन्ने साडे वीर भरा जिन्ने भी कलाकार सारे सारे इंटरव्यू सुन लो सारे बब्बू मान का नाम लेते बब्बू मान साहब के अं फैन आ उन्होंने छोटे होंदे तो सुने उन्होंने इंटरव्यू सुनते हैं बड़े फैन हो जाए कोई नहीं बोलिया इन्ने दिनों का पर मेरा उन्होंने उदों का टाइम ही नहीं क्योंकि इतने आप काम कार के ज्यादा बिजी होंगे पर मेरे दिमाग के गल घूमी जाती भी यार ये क्यों इन्हें क्या सुकत की तो ये जरूर जानना चाहवागी जो थोड़ी पोस्ट सी कि जे सगे प्यो का है सो ये चीज़ जो भी तुसी लंबी पोस्ट सी आई एम श्योर बहुत सारे लोगों को पता होगा सो उस तो बाद की जिन्हों के अगेंस्ट तुसी लिखिया सी उन्हां दे फैन वालों थानू भी धमकिया मैं तो आप खुद हैरान है जी जे आप वैसे कोई पोस्ट पाई वो इन्नी वायरल नहीं होंगी कि जे मैं अपने दिल की कढ़ास की जी कढ़ती भी हाँ भी जे तो ज्यादा मैं एवं वाली गल है तो यार ए कर मैं भंगड़े ना बोलियां पाँगा रहा मैं मालक तो डर के कहना वाहगुरु तो अज भी मैं तेरे गल कर रहा मालक तो डर के ये गल कहना है कि मालक ने इन्ना एक जोर दिता है भी आप ढोल दे उत्ते लगातार गा सकते हैं जिन्ना चिर कहो तीजे दिन उठ के किसी बंदे भी गाल कढ़ देनी तीजे दिन कह देना थापी मार के मैं सारी इंडस्ट्री हिला दी मैं सारी इंडस्ट्री अगे ला ली फिर ये चीज़ का की प्रभाव पेगा ये चीजा भी सानू सोचनी चाहिए भी जो असं मार्केट चल रहे हैं पर साडा जिहड़ा चलन का असर सिर्फ साढ़े तक साढ़े फैंस तक रहे पर जे आप आले दुआले जो सराउंडिंग साढ़े आले दुआले जे है साढ़े अपना कलाकार आम उम्र होन छोटे होन वे होड़ का सत्कार करिए नाल आप लैके दूंगी नाल दो जी बद के होने वाली गल होगी यार कि एक एक लैजेंड बंदा जिन्हें इन्ने इन्ना कुछ सानू देता छोटे होंदे तो अं सुनते हैं तो उन्होंने अं जो एक मकाम से पहुँच गए एक प्यो वा साडा जे साडा साडे पेरेंट्स आ साडा बापू नहीं सानू झिड़क लैंदा साडा बापू नहीं सानू कुछ कह लैंदा कई वार सानू बिना गल तो भी झिड़का पै जांदियां अपने प्यो तो कि अपने प्यो प्यो नू आपां गालां कढ़दे आ। ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਤੁਹਾਡੇ ਨਾਲ ਸੋਨਾਲੀ ਵੈਲ ਯੂਜੂਲੀ ਜਿਹੜਾ ਆ ਆਪਾਂ ਵੀਡੀਓ ਕਾਲ ਕਰਦੇ ਹੁੰਦੇ ਸੀ ਬਟ ਅੱਜ ਕੱਲ੍ਹ ਜੋ ਦੌਰ ਚੱਲ ਰਿਹਾ ਆਪਾਂ ਮਿਲ ਕੇ ਵੀ ਕਰ ਲਈਦਾ ਪੂਰੇ ਇਤਿਆਦ ਵਰਤ ਕੇ ਮਾਸਕ ਲਾ ਕੇ ਬਟ ਮਨਿੰਦਰ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ ਬੜੇ ਦੇਸ਼ ਜਾ ਕੇ ਪ੍ਰਦੇਸ਼ ਵਿੱਚ ਬੈਠੇ ਹੋਏ ਨੇ ਤਾਂ ਉਹਨਾਂ ਨਾਲ ਰਾਹੀਂ ਜਿਹੜਾ ਆ ਵੀਡੀਓ ਕਾਲ ਤੇ ਸਾਨੂੰ ਰਾਬਤਾ ਕਰਨਾ ਪਿਆ ਕਿਉਂਕਿ ਗੱਲ ਹੀ ਕੋਈ ਇੰਨੀ ਸੀਰੀਅਸ ਤੇ ਇੰਪੋਰਟੈਂਟ ਸੀਗੀ ਕਿ ਵੀਡੀਓ ਕਾਲ ਲਾਣੀ ਹੀ ਪਈ ਅਸੀਂ ਉਹਨਾਂ ਦਾ ਇੰਡੀਆ ਆਉਣ ਤੱਕ ਦਾ ਵੇਟ ਨਹੀਂ ਸੀ ਕਰ ਸਕਦੇ ਵੈਲ ਅੱਜ ਕੱਲ੍ਹ ਜਿਹੜੀਆਂ ਕੰਟਰੋਵਰਸੀਜ਼ ਚੱਲ ਰਹੀਆਂ ਨੇ ਨਾ ਉਹਦੇ ਤੇ ਕੁਝ ਸਿੰਗਰਸ ਹੁੰਦੇ ਨੇ ਕਿ ਜਿਹੜੇ ਪਲੜਾ ਝਾੜ ਦਿੰਦੇ ਨੇ ਜਿਹੜੇ ਦੂਰ ਹੋ ਜਾਂਦੇ ਨੇ ਸਿਰਫ ਆਪਣੇ ਕੰਮ ਤੋਂ ਕੰਮ ਰੱਖਦੇ ਨੇ ਕੁਝ ਇਹੋ ਜਿਹੇ ਹੁੰਦੇ ਨੇ ਜਿਹੜੇ ਸੱਚ ਨੂੰ ਸਾਹਮਣੇ ਲੈ ਕੇ ਜੋ ਉਹਨਾਂ ਦੀ ਨਜ਼ਰ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਸਹੀ ਹੈ ਉਹਦੇ ਸਾਹਮਣੇ ਅੱਗੇ ਲੋਕਾਂ ਨੂੰ ਲੈ ਕੇ ਆਉਂਦੇ ਨੇ ਸੋ ਮਨਿੰਦਰ ਬਾੜ ਜੀ ਉਹਨਾਂ ਵਿੱਚੋਂ ਇੱਕ ਨੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੇ ਡੇਲੀ ਪੋਸਟ ਵਿੱਚ ਤੁਹਾਡਾ ਸਵਾਗਤ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਵੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੈਨੂੰ ਮੇਰੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਜੀ ਤੁਹਾਡੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਤੁਹਾਡਾ ਜਿਹੜਾ ਗਾਣਾ ਤੇਰਾ ਚੇਤਾ ਦੱਸ ਦਈਏ ਸਾਰਿਆਂ ਨੂੰ ਤਿੰਨ ਪਾਰਟ ਆ ਚੁੱਕੇ ਨੇ ਇੱਕ ਗਾਣੇ ਨੂੰ ਜਿਹੜਾ ਇੱਕ ਪਹਿਲੇ ਪਾਰਟ ਨੂੰ ਬਹੁਤ ਜ਼ਿਆਦਾ ਮਤਲਬ ਪਿਆਰ ਮਿਲਿਆ ਤੇ ਉਸ ਤੋਂ ਬਾਅਦ ਆਈ ਐਮ ਸ਼ੋਰ ਕਿ ਤੁਹਾਡਾ ਉਹ ਆਫ ਕੋਰਸ ਲੋਕਾਂ ਦਾ ਪਿਆਰ ਹੀ ਸੀਗਾ ਜਿਹੜਾ ਤੁਸੀਂ ਦੂਜਾ ਤੇ ਫਿਰ ਤੀਜਾ ਪਾਰਟ ਲੈ ਕੇ ਆ ਚੁੱਕੇ ਹੋ ਜਿਹੜੇ ਵੀ ਲੋਕੀ ਨੇ ਨਾ ਮਤਲਬ ਉਹ ਸੈਡ ਗਾਣੇ ਸੁਣ ਕੇ ਜਿਹੜੇ ਨੇ ਤੁਹਾਨੂੰ ਫੋਲੋ ਕਰਦੇ ਨੇ ਬਹੁਤ ਸਾਰੇ ਗਾਣੇ ਇਹਨਾਂ ਦੇ ਆਲਰੇਡੀ ਆ ਚੁੱਕੇ ਨੇ ਬਟ ਸੈਡ ਗਾਣੇ ਨੂੰ ਜਿਹੜਾ ਪਿਆਰ ਮਿਲਦਾ ਹੈ ਨਾ ਮਤਲਬ ਰੋਣੇ ਵਾਲੇ ਗਾਣੇ ਜਿਹਨੂੰ ਕਹਿੰਦੇ ਆ ਉਹ ਲੋਕੀ ਕੁਝ ਜ਼ਿਆਦਾ ਹੀ ਕਰਦੇ ਨੇ ਤੇ ਸ਼ਾਇਦ ਮਨਿੰਦਰ ਜੀ ਨੇ ਸੋਚਿਆ ਕਿ ਚਲੋ ਹੁਣ ਕੁਝ ਡਿਫਰੈਂਟ ਕਰਕੇ ਜਿਹੜੇ ਲੋਕੀ ਆ ਉਹਨਾਂ ਨੂੰ ਦਿਖਾਇਆ ਜਾਵੇ ਕਿ ਮੈਂ ਕੁਝ ਡਿਫਰੈਂਟ ਵੀ ਕਰ ਸਕਦਾ ਹੈ ਸੋ ਆਪਾਂ ਮੇਨਲੀ ਜਿਹੜੀ ਬਲੰਟਲੀ ਗੱਲ ਉਸ ਤੇ ਆਉਂਦੇ ਆ ਕਿ ਤੁਹਾਡੀ ਪੋਸਟ ਪੜੀ ਸੀ ਸੋਸ਼ਲ ਮੀਡੀਆ ਤੇ ਜਿਸ ਤੇ ਲੇਟੈਸਟ ਕੰਟਰੋਵਰਸੀ ਤੇ ਤੁਸੀਂ ਸ਼ਰੇਆਮ ਬਹੁਤ ਬਲੰਟਲੀ ਕਿਹਾ ਸੀਗਾ ਕਿ ਕੁਝ ਜ਼ਿਆਦਾ ਹੀ ਤੁਸੀਂ ਰੂਡ ਲਿਖਤਾ ਸੀਗਾ ਜੋ ਕਿ ਸ਼ਾਇਦ ਬਹੁਤ ਲੋਕਾਂ ਨੂੰ ਕੌੜਾ ਵੀ ਲੱਗਿਆ ਤੇ ਤੁਹਾਡੇ ਫੈਨਸ ਨੂੰ ਲੱਗੇ ਕਿ ਇਹ ਕਿਵੇਂ ਹੋ ਸਕਦਾ ਹੈ ਮਤਲਬ ਸੈਡ ਗਾਣੇ ਗਾਉਣ ਵਾਲੀ ਮਨਿੰਦਰ ਜੀ ਨੂੰ ਕੀ ਹੋ ਗਿਆ ਸੋ ਉਹਦੇ ਰਾਹੀਂ ਕੀ ਸਾਚਾ ਤੁਹਾਡੇ ਤੋਂ ਹੀ ਜਾਣਾਂਗੇ ਹਾਂਜੀ ਹਾਂਜੀ ਐਕਚੁਅਲੀ
ਜਿਹੜੀ ਇਹ ਕੰਟਰੋਵਰਸੀ ਆ ਇਹਨੂੰ ਮੈਂ ਐਕਚੁਅਲੀ ਮੈਂ ਤਾਂ ਕੰਟਰੋਵਰਸੀ ਕਰਨਾ ਨਹੀਂ ਚਾਹੁੰਦਾ, ਬਟ ਕੁਝ ਦਿਨ ਪਹਿਲਾਂ ਸ਼ਾਇਦ ਤੁਹਾਨੂੰ ਪਤਾ ਹੋਵੇ ਵੀ ਸਿੱਧੂ ਮੂਸੇ ਵਾਲਾ ਜਿਹੜਾ ਛੋਟਾ ਵੀਰ ਸਾਡਾ, ਉਹਨੇ ਇਹ ਬੱਬੂ ਮਾਨ ਸਾਹਿਬ ਨੂੰ ਬੁਰਾ ਭਲਾ ਕਿਹਾ। ਜੀ ਮੈਂ ਬੱਬੂ ਮਾਨ ਸਾਹਿਬ ਦਾ ਬਹੁਤ ਜ਼ਿਆਦਾ ਦਿਲੋਂ ਰਿਸਪੈਕਟ ਕਰਦਾ ਹਾਂ, ਇਹ ਜੇ ਫੈਨ ਛੋਟੇ ਹੁੰਦੇ ਤਾਂ ਸੁਣਿਆ ਉਹਨਾਂ ਨੂੰ। ਮੈਨੂੰ ਉਦਣ ਦੀ ਗੱਲ ਜਿਹੜੀ ਮੇਰੇ ਉਹ ਮਤਲਬ ਪਹਿਲਾਂ ਵੀ ਕੰਟਰੋਵਰਸੀ ਉਹ ਕਰਦਾ ਰਹਿੰਦਾ ਹੈ ਹੋਰ ਮੁੰਡਿਆਂ ਨਾਲ, ਹੋਰ ਗਾਇਕਾਂ ਨਾਲ, ਆਪਣੇ ਹਮ ਉਮਰ ਦੇ ਨਾਲ, ਉਹ ਆਪਾਂ ਨੂੰ ਕੋਈ ਮੈਟਰ ਨਹੀਂ ਕਰਦੀਆਂ। ਪਰ ਜਿਹੜਾ ਜਿਹੜੇ ਗਾਇਕ ਨੂੰ ਆਪਾਂ ਪਸੰਦ ਕਰਦੇ ਹਾਂ ਸ਼ੁਰੂ ਤੋਂ ਸੁਣਿਆ ਛੋਟੇ ਹੁੰਦੇ ਆ, ਜਦੋਂ ਉਹਦੀ ਆਪਾਂ ਮਹਿੰਦੇ ਹਾਂ ਵੀ ਯਾਰ ਉਹ ਇਹ ਉਸ ਬੰਦੇ ਨੂੰ ਟਾਰਗੇਟ ਕਰ ਰਿਹਾ ਵਾ, ਤੇ ਉਹ ਮੈਂ ਜਦੋਂ ਪੂਰੀ ਗੱਲ ਦੀ ਤਹਿ ਤੱਕ ਗਿਆ, ਮੈਨੂੰ ਬੁਰਾ ਬਹੁਤ ਲੱਗਾ ਜਦੋਂ ਉਹਨੇ ਉਹਨਾਂ ਬਾਰੇ ਬੁਰਾ ਭਲਾ ਕਿਹਾ। ਮੈਂ ਤੈਨੂੰ ਤੂੰ ਮਤਲਬ ਵੀ ਜਿੱਦਾਂ ਤੂੰ ਬਜ਼ੁਰਗ ਹੋ ਗਿਆ, ਤੈਨੂੰ ਅਜੇ ਅਕਲ ਨਹੀਂ ਆਈ, ਮੈਂ ਉਹ ਕਰ ਦੂੰਗਾ, ਮੈਂ ਜੇ ਬਹੁਤ ਬਹੁਤ ਅਪਸ਼ਬਦ ਬੋਲੇ ਗਏ ਉਹਦੇ ਵਿੱਚ। ਜਦ ਮੈਂ ਉਹਦੀ ਸੁਣੀ ਇਹ ਲਾਈਵ ਸੁਣੀ, ਲਾਈਵ ਸੁਣ ਕੇ ਮੈਨੂੰ ਏਦਾਂ ਲੱਗਾ ਵੀ ਯਾਰ ਸ਼ਾਇਦ ਹੋ ਸਕਦਾ ਵੀ ਕੋਈ ਬੰਦਾ ਇੰਨੇ ਸੀਨੀਅਰ ਕਲਾਕਾਰ ਨੂੰ ਐਵੇਂ ਤੇ ਏਦਾਂ ਬੋਲ ਨਹੀਂ ਸਕਦਾ, ਹੋ ਸਕਦਾ ਵੀ ਇਹਦੇ ਨਾਲ ਕੋਈ ਨਾ ਕੋਈ ਧੱਕਾ ਜ਼ਰੂਰ ਹੋਇਆ ਹੋਊਗਾ। ਉਹ ਲਾਈਵ ਸੁਣਨ ਤੋਂ ਬਾਅਦ ਫਿਰ ਮੈਂ ਉਹ ਕਾਲ ਤੇ ਜਾਂਦਾ, ਜਿਹੜੀ ਕਾਲ ਦਾ ਕਰਕੇ ਕੰਮ ਸਾਰਾ ਹੋਇਆ। ਉਹ ਕਾਲ ਮੈਂ ਸੁਣੀ ਹੈ ਜੀ, ਕਾਲ ਦੇ ਵਿੱਚ ਇੱਕ ਬੱਬੂ ਮਾਨ ਸਾਹਿਬ ਦਾ ਕੋਈ ਜਾਂ ਫੈਨ ਕਹਿ ਲਓ ਜਾਂ ਕੁਛ ਵੀ, ਉਹਨੇ ਕਾਲ ਕੀਤੀ ਹੈ ਸਿੱਧੂ ਮੂਸੇ ਵਾਲੇ ਦੇ ਮੈਨੇਜਰ ਨੂੰ ਜੀ, ਤੇ ਉਹਨੂੰ ਕਿਹਾ, ਉਹ ਕਹਿ ਰਿਹਾ ਬੜਾ ਪੋਲਾਈਟਲੀ ਕਹਿ ਰਿਹਾ ਉਹ ਕਿ ਯਾਰ ਜੋ ਤੁਸੀਂ ਇੰਸਟਾਗ੍ਰਾਮ ਤੇ ਸਟੋਰੀ ਪਾਈ ਆ ਇਹਨੂੰ ਪਲੀਜ਼ ਸਿਰਫ ਆਪਣੇ ਗਾਣੇ ਦੀ ਟ੍ਰੈਂਡਿੰਗ ਦੀ ਪਾਓ, ਥੱਲੇ ਮਾਨ ਸਾਹਿਬ ਦਾ ਗਾਣਾ ਆ ਰਿਹਾ ਵਾ, ਇਹਦਾ ਮਤਲਬ ਇਹ ਆ ਵੀ ਜੇ ਤੁਸੀਂ ਦੋਵਾਂ ਗਾਣਿਆਂ ਦੀ ਪਾ ਰਹੇ ਹੋ ਆਪਣੀ ਉੱਤੇ ਆ ਤੁਹਾਡੀ, ਤੇ ਥੱਲੇ ਮਾਨ ਸਾਹਿਬ ਦਾ ਵੀ ਗਾਣਾ ਆ ਰਿਹਾ, ਇਹਦਾ ਮਤਲਬ ਤੁਸੀਂ ਦੂਸਰੇ ਨੂੰ ਲੈਟ ਡਾਊਨ ਕਰ ਰਹੇ ਹੋ ਜੀ। ਤੇ ਪਲੀਜ਼ ਤੁਸੀਂ ਜੇ ਤੁਹਾਡਾ ਟ੍ਰੈਂਡਿੰਗ ਦੇ ਵਿੱਚ ਗਾਣਾ ਆ ਤੇ ਤੁਸੀਂ ਸਿਰਫ ਆਪਣੇ ਹੀ ਗਾਣੇ ਦੀ ਜਿਹੜੀ ਆ ਉਹ ਸਟੋਰੀ ਪਾਓ, ਕਰੋਪ ਕਰ ਲਓ। ਉਹ ਕਹਿੰਦੇ ਯਾਰ ਅਸੀਂ ਤੇ ਨਹੀਂ ਪਾਉਣੀ ਹੁਣ, ਆਦ ਪੈ ਗਈ ਸਟੋਰੀ। ਨਾਲੇ ਭਾਜੀ ਨਾਲੇ ਕਹਿੰਦੇ ਉਹ ਮੁੰਡੇ ਨੂੰ ਕਹਿੰਦੇ ਆ ਜੀ ਮੈਨੇਜਰ ਸਾਹਿਬ ਉਹਦੇ ਵੀ ਤੂੰ ਮਤਲਬ ਆਪਾਂ ਜਦੋਂ ਸਕਰੀਨਸ਼ਾਟ ਲੈਂਦੇ ਜਾਂ ਤੁਸੀਂ ਵੀ ਲੈ ਲਓ ਸਕਰੀਨਸ਼ਾਟ, ਜਿਹੜੀ ਨਾਲ ਗਾਣੇ ਸਾਡੇ ਆ ਹੀ ਜਾਂਦੇ ਆ ਥੱਲੇ ਵਾਲੇ ਆ ਹੀ ਜਾਂਦੇ ਸਕਰੀਨਸ਼ਾਟ ਦੇ ਵਿੱਚ, ਪਰ ਉਹ ਦੂਸਰੇ ਮੁੰਡੇ ਦਾ ਕਹਿਣਾ ਭਾਜੀ ਤੁਸੀਂ ਕਰੋਪ ਕਰ ਸਕਦੇ ਹੋ, ਕਰੋਪ ਕਰੋ ਪਿਕਚਰ ਨੂੰ ਤੇ ਕੱਲੀ ਆ ਸਕਦੀ ਤੁਹਾਡੀ, ਹਨਾ ਤੇ ਦੂਜੇ ਕਲਾਕਾਰ ਨੂੰ ਆਪਾਂ ਥੱਲੇ ਕਿਉਂ ਵਗਾ ਰਹੇ ਹਾਂ, ਤੇ ਉਹ ਨਹੀਂ ਮੰਨੇ ਹਨਾ। ਜਿੱਤੋਂ ਫਿਰ ਉਹਨਾਂ ਦੇ ਵਿੱਚ ਕੋਈ ਉਹ ਤੋਂ ਬਾਅਦ ਕੋਈ ਹੋਰ ਕਾਲਸ ਆਈਆਂ ਹੋਣਗੀਆਂ, ਪਰ ਮੇਨ ਮੁੱਦਾ ਕੀ ਸੀ, ਮੇਨ ਤੇ ਨਾ ਆਪ ਛੇੜਿਆ ਨਾ, ਬਾਅਦ ਚੋਂ ਆਪ ਲਾਈਵ ਹੋ ਕੇ ਫਿਰ ਇੱਕ ਸੀਨੀਅਰ ਕਲਾਕਾਰ ਨੂੰ ਗਾਲ ਕੱਢਤੀ ਜਾਂ ਕੁਛ ਕਰਤਾ ਜਾਂ ਬੜਾ ਬੁਰਾ ਭਲਾ ਕਿਹਾ, ਤੇ ਉਹ ਮੈਂ ਜਿਹੜੀ ਇਹ ਸਾਰੀ ਤਹਿ ਤੱਕ ਜਾ ਕੇ ਫਿਰ ਮੈਨੂੰ ਮੈਂ ਕਿਹਾ ਵੀ ਯਾਰ ਇੰਨੇ ਦਿਨਾਂ ਦਾ ਮੇਰੇ ਮਨ ਵਿੱਚ ਇੱਕ ਤਾਂ ਇੰਡਸਟਰੀ ਦਾ ਕੋਈ ਬੰਦਾ ਨਹੀਂ ਬੋਲਿਆ, ਇੰਨੇ ਕਲਾਕਾਰ ਇੰਨੇ ਸਾਡੇ ਵੀਰ ਭਰਾ ਜਿੰਨੇ ਵੀ ਕਲਾਕਾਰ ਸਾਰੇ ਸਾਰਿਆਂ ਦੇ ਇੰਟਰਵਿਊ ਸੁਣ ਲਓ, ਸਾਰੇ ਬੱਬੂ ਮਾਨ ਦਾ ਨਾਮ ਲੈਂਦੇ, ਬੱਬੂ ਮਾਨ ਸਾਹਿਬ ਦੇ ਅਸੀਂ ਫੈਨ ਆ, ਉਹਨਾਂ ਨੂੰ ਛੋਟੇ ਹੁੰਦੇ ਦੇ ਸੁਣਿਆ, ਉਹਨਾਂ ਦੇ ਇੰਟਰਵਿਊ ਸੁਣਦੇ ਆ, ਬੜੇ ਫੈਨ ਉਹ ਜੇ, ਕੋਈ ਨਹੀਂ ਬੋਲਿਆ ਇੰਨੇ ਦਿਨਾਂ ਦਾ। ਪਰ ਮੇਰਾ ਉਹਨਾਂ ਉਦੋਂ ਦਾ ਟਾਈਮ ਨਹੀਂ, ਕਿਉਂਕਿ ਇੱਥੇ ਆਪਾਂ ਕੰਮ ਕਾਰ ਦੇ ਵਿੱਚ ਜ਼ਿਆਦਾ ਬਿਜ਼ੀ ਹੁੰਦੇ ਹਾਂ, ਪਰ ਮੇਰੇ ਦਿਮਾਗ ਦੇ ਵਿੱਚ ਉਹ ਗੱਲ ਘੁੰਮੀ ਜਾਂਦੀ ਵੀ ਯਾਰ ਇਹ ਕਿਉਂ ਇਹਨੇ ਕਿਹਾ, ਮੈਂ ਸਹਿ ਚੜੇ ਮੇਰਾ ਟਾਈਮ ਸੀ, ਸਹਿ ਚੜੇ ਮੈਂ ਸਾਰੀ ਸਰਚ ਕਰਕੇ ਜਦੋਂ ਮੈਨੂੰ ਪਤਾ ਵੀ ਮੈਂ ਹੁਣ ਨਹੀਂ, ਹੁਣ ਮੇਰੇ ਕੋਲ ਵੀ ਰੁਕਿਆ ਨਹੀਂ ਗਿਆ ਕਿ ਨਹੀਂ ਇਹ ਸੱਚ ਨਹੀਂ ਬੋਲ ਰਿਹਾ ਬੰਦਾ, ਇਹ ਬੰਦੇ ਨੇ ਆਪ ਕੰਮ ਕਰਵਾਇਆ ਹੈ। ਤੇ ਉਹ ਪੂਰੇ ਉਸ ਤੋਂ ਬਾਅਦ ਮੈਂ ਪੋਸਟ ਪਾ ਦਿੱਤੀ ਵੀ ਹਾਂਜੀ ਵੀ ਜੇ ਤੂੰ ਵੀਰੇ ਪਹਿਲੀ ਗੱਲ ਤੇ ਆ ਤੂੰ ਕਰ ਸਾਰਿਆਂ ਦਾ ਸਤਿਕਾਰ ਕਰ, ਤੇ ਬਾਲੀ ਮੈਂ ਨਾ ਕਰ, ਇੱਕ ਤੂੰ ਇੰਡਸਟਰੀ ਵਿੱਚ ਸਾਰੇ ਕਲਾਕਾਰਾਂ ਨੂੰ ਗਾਲਾਂ ਕੱਢੀ ਜਾਣਾ, ਬੁਰਾ ਭਲਾ ਬੋਲਦਾ ਹੈ, ਤੇਰੀਆਂ ਸਟੇਜਾਂ ਕੀ, ਮੈਂ ਸਾਰਾ ਕੁਝ ਸਰਚ ਕੀਤਾ, ਮੈਂ ਬਹੁਤਾ ਸੋਸ਼ਲ ਮੀਡੀਆ ਜਾਂ ਮੈਂ ਕੁਝ ਜ਼ਿਆਦਾ ਯੂਜ਼ ਨਹੀਂ ਕਰਦਾ, ਤੁਸੀਂ ਵੇਖੋਗੇ ਮੇਰੇ ਇੰਸਟਾਗ੍ਰਾਮ ਤੇ ਵੀ ਇੰਨੇ ਫੋਲੋਅਰ ਨਹੀਂ, ਕਿਉਂਕਿ ਮੈਂ ਚਲਾਉਂਦਾ ਹੀ ਨਹੀਂ, ਮੈਂ ਆਪਣਾ ਫੈਨ ਪੇਜ ਬਹੁਤ ਘੱਟ ਚਲਾਉਂਦਾ, ਜ਼ਿਆਦਾ ਆਪਣੇ ਕੰਮ ਕਾਰ 'ਚ ਬਿਜ਼ੀ ਹੋਈਦਾ। ਤੇ ਨਾਲ ਦੀ ਨਾਲ ਫਿਰ ਮੈਂ ਇਹ ਵੀ ਲਿਖਤਾ ਵੀ ਹਾਂ ਯਾਰ ਜੇ ਤੂੰ ਉਹ ਹੋ ਸਕਦਾ ਵੀ ਥੋੜ੍ਹਾ ਰੂਡਲੀ ਜ਼ਰੂਰ ਲਿਖਿਆ ਗਿਆ, ਕਿਉਂਕਿ ਇੱਕ ਮੈਂ ਫੈਨ ਮੇਰੇ ਮਨ ਨੂੰ ਠੇਸ ਪਹੁੰਚੀ, ਮੇਰਾ ਜੋ ਦਿਲ ਕੀਤਾ ਮੈਂ ਲਿਖਤਾ ਮਨ ਦੀ ਜਿਹਦਾ ਭਰਾ ਸੀ। ਇੱਥੇ ਇੰਟਰਪਟ ਕਰਾਂਗੀ, ਐਜ਼ ਅ ਫੈਨ ਬੱਬੂ ਮਾਨ ਜੀ ਦੇ ਫੈਨ ਜਾਂ ਫਿਰ ਐਜ਼ ਇਸ ਇੰਡਸਟਰੀ ਦੇ, ਕਿਉਂਕਿ ਇੱਕ ਹੁੰਦਾ ਨਾ ਕਿ ਅਸੀਂ ਵੀ ਇਸ ਇੰਡਸਟਰੀ ਨੂੰ ਗਾਣੇ ਦਿੱਤੇ ਆ, ਤੇ ਹੁਣ ਇਸ ਇੰਡਸਟਰੀ ਨੂੰ ਮੈਂ ਤੁਹਾਨੂੰ ਬਹੁਤ ਹੀ ਜ਼ਿਆਦਾ ਬਲੰਟਲੀ ਕਹਿ ਰਹੀ ਹਾਂ, ਲੋਕੀ ਜਾਣਦੇ ਨੇ ਪੰਜਾਬੀ ਇੰਡਸਟਰੀ ਉਹ ਤਾਂ ਕੰਟਰੋਵਰਸੀ ਜਾਣ ਕੇ ਕ੍ਰੀਏਟ ਕਰਦੇ ਨੇ, ਇੱਕ ਧੱਬਾ ਲੱਗ ਚੁੱਕਿਆ, ਲੋਕੀ ਐਵੇਂ ਜਾਣਦੇ ਨੇ ਕਿ ਕੰਟਰੋਵਰਸੀ ਕ੍ਰੀਏਟ ਕਰਦੇ ਨੇ। ਹੁਣ ਜਿਵੇਂ ਬਾਲੀਵੁੱਡ ਦੀ ਗੱਲ ਕਰੀਏ ਤਾਂ ਨੈਪੋਟਿਜ਼ਮ ਦਾ ਧੱਬਾ ਲੱਗ ਚੁੱਕਿਆ, ਉਹ ਪੰਜਾਬੀ ਇੰਡਸਟਰੀ ਨੂੰ ਕਹਿ ਰਹੇ ਕਿ ਕੰਟਰੋਵਰਸੀ ਕੱਢਦੇ ਨੇ। ਸੋ ਐਜ਼ ਅ ਫੈਨ ਗੁੱਸੇ ਵਿੱਚ ਲਿਖਿਆ ਸੀ, ਐਜ਼ ਅ ਉਹ ਸਿੰਗਰ ਕਿ ਯਾਰ ਮੈਂ ਇੱਥੇ ਤੱਕ ਆਇਆ ਸਾਫ਼ ਸੁਥਰੀ ਗਾਇਕੀ ਕਰਕੇ, ਮੇਰੇ ਗਾਣੇ ਵੀ ਨਹੀਂ ਚੱਲੇ, ਤਾਂ ਵੀ ਮੈਂ ਕਿਉਂ ਇਹ ਕਿਉਂ ਏਦਾਂ ਕਰ ਰਿਹਾ। ਸੋ ਇੱਕ ਉਹ ਗੁੱਸਾ ਸੀਗਾ, ਇੱਕ ਫੈਨ ਵਾਲਾ ਗੁੱਸਾ ਸੀਗਾ। ਨਹੀਂ ਮੈਡਮ ਦੇਖੋ, ਮੇਰਾ ਫੈਨ ਵਾਲਾ ਗੁੱਸਾ ਸੀ ਉਹ ਵਾਲਾ ਗਾਇਕੀ ਵਾਲਾ। ਦੇਖੋ ਮੈਂ ਮੈਨੂੰ ਕਦੀ ਕਿਸੇ ਨੇ ਨਹੀਂ ਦੇਖਿਆ ਹੋਊਗਾ ਯਾਰ ਵੀ ਇਹ ਬੰਦਾ ਏਦਾਂ ਕਰਦਾ ਆ ਜਾਂ ਕਿੱਦਾਂ, ਵੀ ਮੈਂ ਬਹੁਤ ਸ਼ਾਂਤ ਜਿਹੇ ਸੁਭਾਅ ਦਾ ਬੰਦਾ ਆ, ਮੈਂ ਆਪਣੇ ਕੰਮ ਨੂੰ ਤਰਜੀਹ ਦੇਣ ਵਾਲਾ ਬੰਦਾ ਆ, ਵੀ ਮੈਂ ਇੱਥੇ ਕੰਮ ਕਰਕੇ ਆਪਣਾ ਖਾਣਾ, ਗਾਇਕੀ ਤੋਂ ਮੈਂ ਰੋਟੀ ਨਹੀਂ ਖਾ ਰਿਹਾ, ਮੈਨੂੰ ਕੀ ਲੋੜ ਆ ਲੋਕਾਂ ਨਾਲ ਲੜਨ ਦੀ, ਜਦੋਂ ਮੈਂ ਗਾਇਕੀ ਤੋਂ ਰੋਟੀ ਨਹੀਂ ਖਾ ਰਿਹਾ, ਗਾਣੇ ਮੈਂ ਕੱਢਦਾ ਆ, ਮੇਰੇ ਗਾਣਿਆਂ ਦੇ ਬਹੁਤੇ ਅੱਜ ਕੱਲ੍ਹ ਵਿਊ ਵੀ ਨਹੀਂ ਹੁੰਦੇ, ਮੈਂ ਕਿਉਂਕਿ ਮੈਂ ਦੂਜੇ ਸਿੰਗਰਾਂ ਕੋਲ ਪੈਸਾ ਨਹੀਂ ਲਾਉਂਦਾ, ਜੇ ਮੈਨੂੰ ਜ਼ਿਆਦਾ ਖਿੱਚ ਗਾਇਕੀ ਦੇ ਹੋਵੇ ਪਹਿਲਾਂ ਤਾਂ ਮੈਂ ਫਿਰ ਉੱਧਰ ਨੂੰ ਜਾਵਾਂ, ਮੈਂ ਸਿਰਫ ਇੱਥੇ ਆਪਣਾ ਕੰਮ ਕਰਕੇ ਖਾਣ ਵਾਲਾ ਬੰਦਾ ਆ।
ਮੈਂ ਐਜ ਅ ਫੈਨ ਹੀ ਉਹ ਪੋਸਟ ਪਾਈ ਗਾਇਕੀ ਵਾਲਾ, ਉਹਦੇ ਵਿੱਚ ਕੋਈ ਨਹੀਂ ਕਿ ਮੈਂ ਗਾਇਕ ਆ ਤੇ ਉਹ ਦੂਜਾ ਪਰ ਕਿਤੇ ਨਾ ਕਿਤੇ ਮਨਿੰਦਰ ਜੀ ਤੁਹਾਡਾ ਜਿਹੜਾ ਫੇਸਬੁੱਕ, ਤੁਸੀਂ ਪਬਲਿਕ ਫਿਗਰ ਹੈਗੇ ਹੋਏ ਕਿਉਂਕਿ ਉਹ ਬਲੂ ਟਿਕ ਆ, ਉਹ ਵੈਰੀਫਾਈਡ ਅਕਾਊਂਟ ਆ ਤੁਹਾਡਾ, ਸੋ ਇੱਕ ਵੈਰੀਫਾਈਡ ਤੋਂ ਜਦ ਜਾਂਦਾ ਹੈ ਸੋ ਕੋਈ ਤੁਹਾਨੂੰ ਨਹੀਂ ਵੀ ਜਾਣਦਾ, ਸਕਰੋਲ ਕਰਦੇ ਹੋਏ ਜ਼ਰੂਰ ਦੇਖੂਗਾ ਵੈਰੀਫਾਈਡ ਅਕਾਊਂਟ ਤੋਂ ਇਹ ਜੀ ਪੋਸਟ ਪਈ ਆ, ਸੋ ਕਦ ਕਿਤੇ ਇਹ ਜ਼ਰੂਰ ਜਾਣਨਾ ਚਾਹਵਾਂਗੀ ਜੋ ਤੁਹਾਡੀ ਪੋਸਟ ਸੀਗੀ ਕਿ ਜੇ ਸਕੇ ਪਿਓ ਦਾ ਹੈਗਾ, ਸੋ ਇਹ ਚੀਜ਼ ਜੋ ਵੀ ਤੁਸੀਂ ਲੰਬੀ ਜੀ ਪੋਸਟ ਸੀਗੀ ਆਮ ਸ਼ੋਰ ਬਹੁਤ ਸਾਰੇ ਲੋਕਾਂ ਨੂੰ ਪਤਾ ਹੋਵੇਗਾ, ਸੋ ਉਸ ਤੋਂ ਬਾਅਦ ਕੀ ਜਿਨ੍ਹਾਂ ਦੇ ਅਗੇਂਸਟ ਤੁਸੀਂ ਲਿਖਿਆ ਸੀ ਉਹਨਾਂ ਦੇ ਫੈਨ ਵੱਲੋਂ ਤੁਹਾਨੂੰ ਵੀ ਧਮਕਿਆ ਹੈ? ਕਿਉਂਕਿ ਇੱਕ ਗੱਲ ਇੱਥੇ ਮੈਂ, ਸਾਰੇ ਲੋਕੀ ਜਾਣਦੇ ਵੀ ਆ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦੀ ਹਾਂ, ਸਿੰਗਰਸ ਬਾਅਦ ਚ ਲੜਦੇ ਨੇ ਤੇ ਕੱਟੜ ਜਿਹੜੇ ਫੈਨਸ ਹੁੰਦੇ ਨੇ ਉਹ ਪਹਿਲਾਂ ਹੀ ਉਹ ਜਿਹੜੇ ਆ ਸ਼ੁਰੂ ਹੋ ਜਾਂਦੇ, ਤਾਂ ਉਹਨਾਂ ਵੱਲੋਂ ਕੋਈ ਰਿਵਰਟ? ਮੈਂ ਤੇ ਆਪ ਖੁਦ ਹੈਰਾਨ ਆ ਜੀ, ਜੇ ਆਪਾਂ ਵੈਸੇ ਕੋਈ ਪੋਸਟ ਪਾਈ ਉਹ ਇੰਨੀ ਵਾਇਰਲ ਨਹੀਂ ਹੁੰਦੀ ਕਿ ਜੇ ਮੈਂ ਉਹ ਆਪਣੇ ਦਿਲ ਦੀ ਉਹ ਭੜਾਸ ਜੀ ਜਿਹੜੀ ਕੱਢਤੀ ਵੀ ਹਾਂ ਵੀ ਵੀਰ ਜੇ ਤੇ ਜ਼ਿਆਦਾ ਮੈਂ ਐਵੇਂ ਵਾਲੀ ਗੱਲ ਆ ਤੇ ਯਾਰ ਐਂ ਕਰ ਮੈਂ ਭੰਗੜੇ ਨਾਲ ਬੋਲੀਆਂ ਪਾਉਂਦਾ ਰਿਹਾ ਤੇ ਮੈਂ ਮਾਲਕ ਤੋਂ ਡਰ ਕੇ ਕਹਿੰਦਾ ਵਾਹਿਗੁਰੂ ਤੋਂ ਅੱਜ ਵੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਮਾਲਕ ਤੋਂ ਡਰ ਕੇ ਇਹ ਗੱਲ ਕਹਿੰਦਾ ਆ ਵੀ ਮਾਲਕ ਨੇ ਇੰਨਾ ਕੁ ਹਿੱਕ ਜ਼ੋਰ ਦਿੱਤਾ ਆ ਵੀ ਆਪਾਂ ਢੋਲ ਦੇ ਉੱਤੇ ਲਗਾਤਾਰ ਗਾ ਸਕਦੇ ਹਾਂ ਜਿੰਨਾ ਚਿਰ ਕਹੋ, ਤੇ ਢੋਲ ਨਾਲ ਗਾਉਣ ਵਾਲੇ ਦੀ ਵੈਸੇ ਬਸ ਹੋ ਜਾਂਦੀ ਆ, ਬਹੁਤਾ ਚਿਰ ਨਹੀਂ ਗਾਇਆ ਜਾਂਦਾ ਜੇ ਬੰਦੇ ਨੂੰ ਮਤਲਬ ਬੰਦੇ 'ਚ ਦਮ ਨਾ ਹੋਵੇ। ਤੇ ਮੈਂ ਤਾਂ ਕਹਿਤਾ ਵੀ ਯਾਰ ਜੇ ਬਾਹਲੀ ਮੈਮੇ ਵਾਲੀ ਗੱਲ ਆ ਤਾਂ ਫਿਰ ਆਪਾਂ ਇਸ ਲੋਟ ਆਪਾਂ ਤੂੰ ਮੇਰਾ ਵੀਰ ਅਖਾੜੇ 'ਚ ਆ ਜਾ ਪਤਾ ਲੱਗ ਜੂਗਾ ਯਾਰ, ਤੇ ਜੇ ਨਹੀਂ ਤੇ ਪਲਾਈਟ ਹੋ, ਨਹੀਂ ਤਾਂ ਪਲਾਈਟ ਹੋ, ਵੱਡਿਆਂ ਦਾ ਸਤਿਕਾਰ ਕਰ, ਹਮ ਉਮਰ ਕਲਾਕਾਰ ਜਿਹੜੇ ਉਹਨਾਂ ਦਾ ਉਹਨਾਂ ਨੂੰ ਵੀ ਨਾਲ ਲੈ ਕੇ ਤੁਰੋ, ਚਲੋ ਵਧੀਆ, ਫਿਰ ਗੱਲ ਬਣਦੀ ਆ। ਪਰ ਜੇ ਆ ਕੀ ਹੁਣ ਫੈਨਸ ਵਾਲੀ ਗੱਲ, ਹਾਂ ਉਧਰੋਂ ਵੀ ਬਥੇਰਾ ਕੁਛ ਮੈਨੂੰ ਆਇਆ, ਉਹ ਵੀ ਤੁਹਾਨੂੰ ਕਰਦੇ ਆ ਗੱਲ, ਤੁਸੀਂ ਅੱਗੇ ਕੁਐਸਚਨ ਪੁੱਛੋਗੇ ਉਹ ਵੀ ਤੁਹਾਨੂੰ ਵਿਸਤਾਰ ਨਾਲ ਹੀ ਦੱਸੂਗਾ। ਜੀ ਜੀ, ਇਹ ਫਿਰ ਹੁਣੀ ਪੁੱਛ ਲੈਂਦੇ ਆ ਮਤਲਬ ਕੀ ਰਿਵਰਟ ਹੈ, ਕੀ ਕਿਹਦੇ ਫੈਨਸ ਨੇ ਸਪੈਸੀਫਿਕਲੀ, ਦੋ ਬੰਦਿਆਂ ਦੀ ਕੰਟਰੋਵਰਸੀ ਆ, ਕਿਹਦੇ ਕੱਟੜ ਫੈਨਸ ਨੇ ਆ ਕੇ ਕਿਹਾ ਕਿ ਇਹ ਕੀ ਲਿਖਤਾ ਤੁਸੀਂ, ਇਹਨੂੰ ਡਿਲੀਟ ਕਰੋ, ਕਿਉਂਕਿ ਤੁਸੀਂ ਤਾਂ ਫਿਰ ਉਸੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਹੋ। ਇੱਥੇ ਤਾਂ ਜਿਹੜੇ ਮੀਡੀਆ ਪਰਸਨਸ ਹੈਗੇ, ਮੇਰੇ ਬਹੁਤ ਖਾਸ ਜਿਹੜੇ ਮੀਡੀਆ ਦੇ ਵਿੱਚ ਹੈਗੇ ਬੰਦੇ, ਉਹਨਾਂ ਨੂੰ ਧਮਕੀਆਂ ਮਿਲਦੀਆਂ ਕਿ ਤੁਸੀਂ ਆਹ ਜਿਹੜਾ ਲਿਖਿਆ ਉਹ ਜਿਹੜਾ ਤੁਸੀਂ ਪੋਸਟ ਕੀਤਾ ਉਹ ਡਿਲੀਟ ਕਰੋ। ਸੋ ਇੰਨਾ ਕੀ ਮਤਲਬ ਗੁੱਸਾ ਕਹਿ ਸਕਦੇ ਆ, ਪਿਆਰ ਕਹਿ ਸਕਦੇ ਆ, ਕ੍ਰੇਜ਼ੀਨੈਸ ਕਹਿ ਸਕਦੇ ਆ, ਕਿ ਜਿਹੜਾ ਮੀਡੀਆ ਸੱਚਾਈ ਲੋਕਾਂ ਤੱਕ ਲੈ ਕੇ ਜਾਂਦਾ ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ। ਸੋ ਆਮ ਸ਼ੋਰ ਤੁਹਾਨੂੰ ਕਿਸੇ ਨੇ ਨਹੀਂ ਛੱਡਿਆ ਹੋਣਾ। ਮੈਨੂੰ ਜੀ ਵੇਖੋ ਫੇਰ ਗੱਲ ਉੱਥੇ ਹੁੰਦੀ ਹੈ ਜੀ ਬੜਿਆਂ ਨੇ, ਤੁਸੀਂ ਕਮੈਂਟ ਸ਼ਾਇਦ ਪੜ੍ਹ ਹੀ ਲਏ ਹੁਣ ਤੇ ਉਹ ਕਮੈਂਟਾਂ ਦੇ ਵਿੱਚ ਕੀ ਬੋਲ ਰਹੇ ਆ ਸਾਰੇ ਜਾਣੇ, ਹਨਾ ਮੈਨੂੰ ਫੋਨ ਵੀ ਬੜੇ ਆਏ, ਪਰ ਕੁੱਝ ਫੋਨ ਕਾਲਾਂ ਏਦਾਂ ਦੀਆਂ ਆਈਆਂ ਕਿ ਜਿੱਦਾਂ ਮੈਂ ਇਹ ਗੱਲ ਬਹੁਤ ਸਪੈਸ਼ਲੀ ਦੱਸਣੀ ਚਾਹੁੰਦਾ ਕਿ ਕਈ ਕਾਲਾਂ ਮੈਨੂੰ ਉਸ ਰਾਹ ਦੇ ਏਦਾਂ ਦੀਆਂ ਆਈਆਂ ਵੀ ਬਹੁਤ ਗਰਮ ਸੁਭਾਅ ਨਾਲ ਫੋਨ ਆਏ ਮੈਨੂੰ, ਪਰ ਮੈਂ ਫੋਨ ਇੱਕ ਵੀ ਨਹੀਂ ਛੱਡਿਆ, ਭਾਵੇਂ ਕੋਈ ਮਿਸ ਤਾਂ ਹੋਇਆ ਵੀ ਮੈਂ ਕਿਸੇ ਨਾਲ ਪਹਿਲਾਂ ਗੱਲ ਕਰ ਰਿਹਾ ਉਹਦੇ ਵਿੱਚ ਕਾਲ ਆਈ, ਨਹੀਂ ਤਾਂ ਮੈਂ ਰਾਤ ਸਾਰੀ ਕਾਲਾਂ ਚੁੱਕਦਾ ਰਿਹਾ ਲੋਕਾਂ ਦੀਆਂ। ਤੇ ਕਈ ਕਾਲਾਂ ਏਦਾਂ ਦੀਆਂ ਆਈਆਂ ਵੀ ਬੜੇ ਗਰਮ ਸੁਭਾਅ ਨਾਲ ਉਹਨਾਂ ਬੋਲਿਆ, ਪਰ ਜਦੋਂ ਮੇਰਾ ਲਹਿਜਾ ਵੇਖਿਆ ਬੋਲਣ ਦਾ ਵੀ ਯਾਰ ਬੰਦਾ ਤੇ ਬੜੇ ਠੰਡੇ ਸੁਭਾਅ ਨਾਲ ਬੋਲ, ਫਿਰ ਨਾਲ ਹੀ ਮੇਰੇ ਨਾਲ ਠੰਡੇ ਪੈ ਗਏ, ਫਿਰ ਉਹਨਾਂ ਨੇ ਫਿਰ ਮੇਰੇ ਨਾਲ ਗੱਲ ਕੀਤੀ, ਸਾਰਿਆਂ ਨੇ ਫਿਰ ਜਿਹੜੇ ਮੇਰੇ ਨਾਲ ਵਧੀਆ ਗੱਲ ਕਰਕੇ ਗਏ ਆ, ਬਾਲੇ ਨੇ ਮੈਂ ਕਹਿੰਦਾ 70% ਲੋਕਾਂ ਨੇ ਮੇਰੇ ਨਾਲ ਫਿਰ ਬੜੇ ਵਧੀਆ ਤਰੀਕੇ ਨਾਲ ਗੱਲ, ਮੈਨੂੰ ਸਮਝ ਆ ਵੀ ਹਾਂ ਤੂੰ ਕਹਿਣਾ ਕੀ ਚਾਹੁੰਦਾ, ਫਿਰ ਉਹਨਾਂ ਆਖਿਆ ਚੱਲ ਠੀਕ ਆ ਯਾਰ ਅਸੀਂ ਉਹਨੂੰ ਫੋਲੋ ਜ਼ਰੂਰ ਕਰਦੇ ਪਰ ਤੇਰੀ ਗੱਲ 'ਚ ਦਮ ਹੈਗਾ ਆ, ਮੰਨ ਲੈਂਦੇ ਆਪਾਂ, ਸਹੀ ਆ ਗੱਲ ਤੂੰ ਜੋ ਲਿਖੀ ਆ। ਹਾਂ ਇਹ ਮੈਂ ਜ਼ਰੂਰ ਕਹਿੰਦਾ ਵੀ ਥੋੜ੍ਹਾ ਆਊਟ ਆਫ ਵੇ ਲਿਖਤੀ, ਮੈਂ ਥੋੜ੍ਹੀ ਜਿਹੀ ਰੂਡਲੀ ਲਿਖਤੀ, ਪਰ ਮੈਨੂੰ ਗੁੱਸਾ ਬਹੁਤ ਜ਼ਿਆਦਾ ਵੀ ਯਾਰ ਇਹ ਕੀ ਚੱਲ ਰਿਹਾ ਪੰਜਾਬੀ ਇੰਡਸਟਰੀ ਦੇ ਵਿੱਚ, ਤੀਜੇ ਦਿਨ ਉੱਠ ਕੇ ਕਿਸੇ ਬੰਦੇ ਨੂੰ ਵੀ ਗਾਲ ਕੱਢ ਦੇਣੀ, ਤੀਜੇ ਦਿਨ ਕਹਿ ਦੇਣਾ ਥਾਪੀ ਮਾਰ ਕੇ ਮੈਂ ਸਾਰੀ ਇੰਡਸਟਰੀ ਹਿਲਾ ਤੀ, ਉਹ ਮੈਂ ਸਾਰੀ ਇੰਡਸਟਰੀ ਅੱਗੇ ਲਾ ਲਈ, ਫਿਰ ਇਹ ਚੀਜ਼ ਦਾ ਕੀ ਪ੍ਰਭਾਵ ਪਏਗਾ? ਮੇਰੇ ਦਿਮਾਗ 'ਚ ਇੱਕ ਹੋਰ ਗੱਲ ਆਉਂਦੀ ਆ ਕਿ ਆਪਣੀ ਇੰਡਸਟਰੀ ਦੇ ਵਿੱਚ ਤੁਸੀਂ ਸ਼ਾਇਦ ਜਾਣਦੇ ਹੋ ਕਿ ਮੋਹਾਲੀ ਚੰਡੀਗੜ੍ਹ ਦੇ ਵਿੱਚ ਮੁੰਡੇ ਰਹਿੰਦੇ ਆ ਜਿਨ੍ਹਾਂ ਦੇ ਚੰਗੇ ਚੰਗੇ ਗਾਣੇ ਚੱਲੇ, ਨਾਮ ਵੀ ਬਣੇ ਆ, ਨਾਮਵਰ ਕਲਾਕਾਰ ਨੇ, ਕੋਈ ਕੰਮ ਨਹੀਂ ਹੈਗਾ ਉਹਨਾਂ ਕੋਲ ਕੰਮ ਨਹੀਂ ਹੈਗਾ, ਉਹ ਆਲਰੇਡੀ ਡਿਪਰੈਸਡ ਨੇ, ਇਹਨਾਂ ਦਿਨਾਂ 'ਚ ਜ਼ਿਆਦਾ ਹੀ ਆ, ਆਹ ਦਿਨਾਂ ਦੇ ਵਿੱਚ ਤਾਂ ਜ਼ਿਆਦਾ ਹੀ ਹੋਏ ਪਏ ਆ। ਤੇ ਜਦੋਂ ਇੱਕ ਆਪਣਾ ਕੋਈ ਚੱਲਿਆ ਚਲਾਇਆ ਸਿੰਗਰ ਆਪਣਾ ਗਾਣੇ ਦੇ ਵਿੱਚ ਜਾਂ ਆਪਣਾ ਫਿਰ ਫੇਸਬੁੱਕ ਤੇ ਜਾਂ ਆਪਣੀਆਂ ਕੰਟਰੋਵਰਸੀਆਂ ਦੇ ਵਿੱਚ ਇੱਦਾਂ ਕਹਿੰਦਾ ਜਾਓ ਲਾਤੇ ਖੁੰਝੇ ਮੈਂ ਉਹ ਕਰਤਾ ਜੇ ਕਰਤਾ, ਇਸ ਚੀਜ਼ ਦਾ ਅਸਰ ਜਿਹੜਾ ਉਹ ਕਲਾਕਾਰ ਤੇ ਬਹੁਤ ਪੈਂਦਾ, ਜਿਹੜਾ ਜਿਹੜਾ ਬੰਦਾ ਜਿਹਦਾ ਨਾਮ ਹੈ ਉਹਦੇ ਕੋਲ ਕੰਮ ਨਹੀਂ ਹੈਗਾ ਤੇ ਉਹ ਥੋੜਾ ਡਿਪਰੈਸਡ ਆਲਰੇਡੀ ਉਹ ਤੇ ਅਸਰ ਪੈਂਦਾ। ਇਹ ਚੀਜ਼ਾਂ ਵੀ ਸਾਨੂੰ ਸੋਚਣੀਆਂ ਚਾਹੀਦੀਆਂ ਵੀ ਜੇ ਅਸੀਂ ਮਾਰਕੀਟ 'ਚ ਚੱਲ ਰਹੇ ਹਾਂ ਪਰ ਸਾਡਾ ਜਿਹੜਾ ਚੱਲਣ ਦਾ ਅਸਰ ਸਿਰਫ ਸਾਡੇ ਤੱਕ ਸਾਡੇ ਫੈਨਸ ਤੱਕ ਰਵੇ ਪਰ ਜਿਹੜੇ ਆਪਾਂ ਆਲੇ ਦੁਆਲੇ ਦੇ ਜਿਹੜੇ ਸਰਾਊਂਡਿੰਗ ਸਾਡੇ ਆਲੇ ਦੁਆਲੇ ਜਿਹੜੇ ਹੈਗੇ ਸਾਡੇ ਆਪਣਾ ਕਲਾਕਾਰ ਹਮ ਉਮਰ ਹੋਣ, ਛੋਟੇ ਹੋਣ, ਵੱਡੇ ਹੋਣ, ਵੱਡਿਆਂ ਦਾ ਸਤਿਕਾਰ ਕਰੀਏ ਤੇ ਨਾਲ ਦਿਆਂ ਨੂੰ ਆਪਾਂ ਲੈ ਕੇ ਤੁਰੀਏ ਨਾਲ। ਤੇ ਮੇਰਾ ਪੋਸਟ ਪਾਉਣ ਦਾ ਮਤਲਬ ਜ਼ਿਆਦਾ ਇਹੋ ਵੀ ਮੈਨੂੰ ਬੱਬੂ ਮਾਨ ਸਾਹਿਬ ਦੀ ਬੱਬੂ ਮਾਨ ਸਾਹਿਬ ਨੂੰ ਜਦੋਂ ਇੰਨੀ ਇੰਨੀ ਗੱਲ ਕਹੀ ਹੈ ਮੈਨੂੰ ਉਹ ਤੋਂ ਧੱਬ ਚੜ ਗਿਆ, ਬੜੇ ਦਿਨਾਂ ਦਾ ਚੜਿਆ ਪਿਆ। ਜੀ ਜੀ ਜੀ, ਅਮਰਿੰਦਰ ਜੀ ਤੁਸੀਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਇੰਡਸਟਰੀ ਦੇ ਬਹੁਤ ਸਾਰੇ ਸਿੰਗਰਸ ਨੇ, ਬਲਕਿ ਮੈਂ ਵੀ ਕਿਹਾ ਕਿ ਉਹਨਾਂ ਨੇ ਪੱਲੜਾ ਝਾੜਤਾ ਕਿ ਕਿਉਂ ਕਿਸੇ ਦੀ ਗੱਲ ਦੇ ਵਿੱਚ ਜਾਣਾ, ਕਿਉਂ ਕਿਸੇ ਨੂੰ ਕੁਛ ਮਾੜਾ ਚੰਗਾ ਕਹਿਣਾ, ਸੋ ਉਹ ਪਿੱਛੇ ਹਟ ਚੁੱਕੇ ਸੀ ਕਿ ਫੈਨਸ ਤਾਂ ਫੈਨਸ ਬਟ
ਮੈਂ ਮੈਨੂੰ ਨਾ ਜਿੱਦਣ ਇਹ ਜਿੱਦਣ ਦੀ ਕੰਟਰੋਵਰਸੀ ਹੋਈ ਆ ਜਿੱਦਣ ਦਾ ਮੇਰਾ ਸਟੇਟਸ ਬਹੁਤ ਜ਼ਿਆਦਾ ਵਾਇਰਲ ਹੋ ਗਿਆ। ਪਹਿਲੀ ਗੱਲ ਤਾਂ ਮੈਂ ਇੱਕ ਹੋਰ ਗੱਲ ਦੱਸ ਦੇਣੀ ਚਾਹੁੰਦਾ ਵੀ ਸਟੇਟਸ ਮੈਨੂੰ ਡਿਲੀਟ ਕਿਉਂ ਕਰਨਾ ਪਿਆ। ਮੈਨੂੰ 7 ਵਜੇ ਦੇ ਅਰਾਊਂਡ ਸਵੇਰੇ ਇੱਕ ਕਾਲ ਆਈ, ਕਿਉਂਕਿ ਮੈਂ ਸਾਰੀਆਂ ਗੱਲਾਂ ਰਾਤ ਸਾਰੀ ਕੱਲ੍ਹਾਂ ਹੀ ਚੁੱਕਦਾ ਰਿਹਾ, ਮੈਂ ਸੁੱਤਾ ਨਹੀਂ। ਜੀ ਮੈਂ ਡਿਲੀਟ ਕਰਨਾ ਤਾਂ ਫਿਰ ਮੈਂ ਉਦੋਂ ਹੀ ਕਰਦਾ, ਪਰ ਮੈਨੂੰ ਇੱਕ ਬਿਲਕੁਲ ਮੇਰੇ ਬੜੇ ਰਿਸਪੈਕਟਡ ਮੇਰਾ ਵੀਰ ਆ ਕੋਈ ਇੱਥੇ ਵੱਡਾ ਮੇਰਾ, ਉਹਦੀ ਮੈਂ ਕਦੀ ਅੱਜ ਤੱਕ ਮੋੜੀ ਨਹੀਂ। ਜਦੋਂ ਕੋਈ ਰਿਸਪੈਕਟਡ ਬੰਦਾ ਸਾਨੂੰ ਕਹਿ ਦਿੰਦਾ ਨਾ ਯਾਰ ਵੀ ਤੂੰ ਏਦਾਂ ਨਹੀਂ, ਤੂੰ ਏਦਾਂ ਕਰ ਲਾ, ਸਟੇਟਸ ਤੇਰਾ ਆਲਰੇਡੀ ਵਾਇਰਲ ਹੋ ਗਿਆ, ਜੋ ਤੂੰ ਕਰਨਾ ਜਾਂ ਤੂੰ ਆਪਣੀ ਭੜਾਸ ਕੱਢਦੀ ਹੁਣ ਨਿਕਲ ਗਈ ਯਾਰ, ਤੂੰ ਸਟੇਟਸ ਡਿਲੀਟ ਕਰ ਜੇ ਤੂੰ ਕੁਝ ਸਪਸ਼ਟੀਕਰਨ ਦੇਣਾ ਤੇ ਮੇਰਾ ਵੀਰ ਤੂੰ ਆ ਕੇ ਲਾਈਵ 'ਚ ਦੇ ਲਈ ਹਨਾ। ਉਹਦਾ ਵੀ ਇਹਨਾਂ ਪੁੱਠਾ ਮਤਲਬ ਕੱਢ ਲਿਆ। ਹੁਣ ਕਈ ਜਿਹੜੇ ਆ ਮੀਡੀਆ ਦੇ ਚੈਨਲਾਂ ਵਾਲੇ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਏਦਾਂ ਝੂਠ ਨਾ ਲਿਖਿਆ ਕਰੋ, ਜਦੋਂ ਤੁਹਾਨੂੰ ਮੈਂ ਸ਼ਰੇਆਮ ਉਹਦੇ ਵਿੱਚ ਦੱਸਿਆ ਹੋਇਆ ਆ ਇੰਸਟਾਗ੍ਰਾਮ ਦੇ ਵਿੱਚ ਵੀ ਮੈਂ ਪੋਸਟ ਕਿਉਂ ਡਿਲੀਟ ਕੀਤੀ, ਫੇਰ ਕਿਉਂ ਲਿਖੀ ਜਾਂਦੇ ਮਾਫੀ ਮੰਗਿਆ। ਮਾਫੀ ਮੈਂ ਕਿਹੜੀ ਕੋਲੋਂ ਮੰਗਣੀ ਜਦੋਂ ਮੇਰੀ ਪੋਸਟ ਵਾਇਰਲ, ਫਿਰ ਮੈਂ ਆਪਣੇ ਇੰਸਟਾਗ੍ਰਾਮ ਦੇ ਵਿੱਚ ਲਾਈਵ 'ਚ ਵੀ ਸ਼ਰੇਆਮ ਆਖਿਆ ਵੀ ਹਾਂ ਵੀਰ ਕੋਈ ਚੱਕਰ ਨਹੀਂ, ਗਾਇਕੀ ਦੇ ਅਖਾੜੇ 'ਚ ਜਦੋਂ ਮਰਜ਼ੀ, ਪਰ ਇਹ ਲੜਾਈ ਦਾ ਯੁੱਧ ਨਹੀਂ। ਸਤਿਕਾਰ ਕਰੋ ਸਾਰਿਆਂ ਦਾ, ਸਤਿਕਾਰ ਲਓ, ਆਪ ਵੀ ਸਤਿਕਾਰ ਲਓ ਤੇ ਸਾਰਿਆਂ ਨੂੰ ਸਤਿਕਾਰ ਦਿਓ। ਹਾਂਜੀ ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਮਨਿੰਦਰ ਜੀ ਇੱਕ ਰਿਗਰੈਟ ਹੋਇਆ, ਕਿਉਂਕਿ ਅਸੀਂ ਆਫ ਕੋਰਸ ਉਹੀ ਗੱਲ ਡਿਸਕਸ ਕਰ ਰਹੇ ਆ ਕਿ ਜਿਹੜੇ ਕਮਿਊਨਿਟੀ ਦੇ ਬੰਦੇ ਆ ਨਾ ਸਿੰਗਰਸ, ਉਹਨਾਂ ਵਿੱਚੋਂ ਕੋਈ ਅੱਗੇ ਨਹੀਂ ਆਇਆ ਤੇ ਤੁਸੀਂ ਉਹ ਜਿਹੜੇ ਫੈਨਸ ਬੋਲ ਰਹੇ ਨੇ ਉਹਨਾਂ ਦੀ ਲਿਸਟ ਵਿੱਚ ਆ ਗਏ ਹੋ। ਸੋ ਕਿਤੇ ਨਾ ਕਿਤੇ ਉਸ ਇੱਕ ਜਿਵੇਂ ਬਾਕੀ ਲੋਕਾਂ ਨੂੰ ਆਪਣੀ ਇੱਜ਼ਤ ਦਾ, ਆਪਣੇ ਅਹੁਦੇ ਦਾ, ਆਪਣੇ ਆਪਣੀ ਪੋਪੂਲੈਰਿਟੀ ਦਾ ਬਹੁਤ ਮਾਣ ਆ, ਉਹਨਾਂ ਨੇ ਬੋਲਿਆ ਨਹੀਂ, ਕਿਤੇ ਨਾ ਕਿਤੇ ਤੁਸੀਂ ਉਹ ਗੱਲ ਨਹੀਂ ਸੋਚੀ, ਤੁਸੀਂ ਉਹ ਫੈਨਸ ਵਾਲੀ ਕੈਟਾਗਰੀ ਵਿੱਚ ਫਿਰ ਤਾਂ ਇਨਵੋਲਵ ਹੋ ਗਏ, ਹਾਲਾਂਕਿ ਤੁਸੀਂ ਪਬਲਿਕ ਫਿਗਰ ਹੋ। ਹਾਂਜੀ ਬਿਲਕੁਲ, ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਜਿਹੜਾ ਕੋਈ ਵੀ ਗਾਇਕ ਹੈ ਨਾ, ਹੁਣ ਮੈਨੂੰ ਉਦਣ ਦੀ ਜਿੱਦਣ ਦੀ ਕੰਟਰੋਵਰਸੀ, ਮੈਨੂੰ ਬੜੇ ਸਿੰਗਰਾਂ ਦੇ ਫੋਨ ਆਏ ਜੀ ਇੰਡਸਟਰੀ ਦੇ ਵਿੱਚੋਂ, ਬੜਿਆਂ ਦੇ ਫੋਨ ਆਏ ਕਿ ਯਾਰ ਚਲੋ ਜੋ ਤੂੰ ਕੀਤਾ ਉਹ ਕੀਤਾ ਤੇ ਬਿਲਕੁਲ ਸਹੀ ਆ, ਇਹ ਜਿਹੜੀ ਚੀਜ਼ ਆ ਬੜੇ ਚਿਰ ਤੋਂ ਇੰਡਸਟਰੀ 'ਚ ਹੋ ਰਹੀ ਆ ਕੰਟਰੋਵਰਸੀ ਤੇ ਕੰਟਰੋਵਰਸੀ, ਵੀ ਹਾਂ ਯਾਰ ਵੀ ਸਤਿਕਾਰ ਹੀ ਨਹੀਂ ਰਹਿ ਗਿਆ ਕਿਸੇ, ਨਾ ਆਪਣੇ ਤੋਂ ਵੱਡੇ ਦਾ ਸਤਿਕਾਰ ਹੈਗਾ, ਆਹ ਤੇ ਬਿਲਕੁਲ ਹੱਦ ਹੀ ਹੋ ਗਈ ਨਾ, ਆਹ ਤੇ ਹੱਦੋਂ ਜਿਹੜੀ ਵੱਧ ਕੇ ਹੋਣ ਵਾਲੀ ਗੱਲ ਹੋ ਗਈ ਯਾਰ, ਵੀ ਇੱਕ ਇੱਕ ਲੈਜੈਂਡ ਬੰਦਾ ਜਿਹਨੇ ਇੰਨੇ ਇੰਨਾ ਕੁਛ ਸਾਨੂੰ ਦੇਤਾ ਛੋਟੇ ਹੁੰਦਿਆਂ ਤੋਂ ਹੀ ਸੁਣਦੇ ਆਂ, ਤੇ ਉਹਨੂੰ ਅਸੀਂ ਜਦੋਂ ਅਸੀਂ ਕਿਸੇ ਮੁਕਾਮ ਤੇ ਪਹੁੰਚ ਗਏ ਆ, ਇੱਕ ਪਿਓ ਆ ਸਾਡਾ, ਜੇ ਸਾਡਾ ਕੋਈ ਸਾਡੇ ਪੇਰੈਂਟਸ ਆ, ਸਾਡਾ ਬਾਪੂ ਨਹੀਂ ਸਾਨੂੰ ਝਿੜਕ ਲੈਂਦਾ, ਸਾਡਾ ਬਾਪੂ ਨਹੀਂ ਸਾਨੂੰ ਕੁਛ ਕਹਿ ਲੈਂਦਾ, ਕਈ ਵਾਰ ਸਾਨੂੰ ਬਿਨਾਂ ਗੱਲ ਤੋਂ ਵੀ ਝਿੜਕਾਂ ਪੈ ਜਾਂਦੀਆਂ ਆਪਣੇ ਪਿਓ ਤੋਂ ਕਿ ਆਪਣੇ ਪਿਓ ਦਾ ਪਿਓ ਨੂੰ ਆਪਾਂ ਗਾਲਾਂ ਕੱਢਦੇ ਹਾਂ, ਇਹ ਗੱਲ ਹੈ ਨਾ। ਇੱਕ ਇਸੇ ਤਰ੍ਹਾਂ ਇੱਕ ਜਿਹੜੀ ਆ ਜਿਹੜੀ ਸਾਡੀ ਇੰਡਸਟਰੀ ਆ, ਇਹਦੇ ਵਿੱਚ ਜਿਹੜੇ ਵੱਡੇ ਆ ਸਾਡੇ, ਇਹ ਜਿਨ੍ਹਾਂ ਨੇ ਬੜਾ ਕੁਛ ਕਰਤਾ, ਅਸੀਂ ਉਹਨਾਂ ਦੇ ਮੁਕਾਮ ਤੱਕ ਅਜੇ ਗਏ ਵੀ ਨਹੀਂ, ਅਸੀਂ ਉਹਨੇ ਦਿਨ ਹੀ ਨਹੀਂ ਵੇਖੇ ਜਿੰਨੇ ਉਹਨਾਂ ਨੇ ਤਜਰਬੇ ਕਰਤੇ, ਤੇ ਅਸੀਂ ਉਹਨਾਂ ਨੂੰ ਗਾਲਾਂ ਕੱਢੀਏ ਕੋਈ ਮਾੜਾ ਜਿਹਾ ਮੁਕਾਮ ਪਾ ਕੇ, ਉਹ ਕਿੱਡੀ ਕੁ ਸਿਆਣਪ ਦੀ ਗੱਲ ਆ। ਸੋ ਇਸ ਚੀਜ਼ ਨੂੰ ਲੈ ਕੇ ਮੈਨੂੰ ਬੜੇ ਸਿੰਗਰਾਂ ਨੇ ਹੱਲਾਸ਼ੇਰੀ ਵੀ ਦਿੱਤੀ, ਬੜਾ ਵਧੀਆ ਕੰਮ ਕੀਤਾ ਤੂੰ ਯਾਰ, ਕਿ ਤੇਰੀ ਸੋਚ ਨਹੀਂ ਸਹੀ ਸੀ, ਪਰ ਨਾਲ ਉਹਨੂੰ ਕੋਈ ਤਿਆਰ ਨਹੀਂ। ਜਦੋਂ ਮੈਂ ਨਾਲ ਉਹਨੂੰ ਕਹਿੰਦਾ ਵੀ ਨਾਲ ਉਹਨੂੰ ਤਿਆਰ ਨਹੀਂ, ਕਿਉਂ? ਕਿਉਂਕਿ ਜੋ ਕਹਿੰਦੇ ਹੁਣ ਤੇਰੇ ਪੇਜ ਤੇ ਹੋ ਰਿਹਾ ਉਹ ਸਾਡੇ ਪੇਜਾਂ ਤੇ ਹੋਣਾ, ਗਾਲੀ ਗਲੋਚ, ਉਹ ਜਿਹੜੀਆਂ ਭੇਡਾਂ ਤੁਰੀਆਂ ਫਿਰਦੀਆਂ ਮਾੜੀਆਂ ਮੋਟੀਆਂ, ਮੈਨੂੰ ਉਹਨਾਂ ਦੀ ਪ੍ਰਵਾਹ ਨਹੀਂ, ਮੈਂ ਉਹਨਾਂ ਕੋਲ ਲੈ ਕੇ ਥੋੜਾ ਖਾਣਾ, ਉਹ ਮਾਲਕ ਬਾਬਾ ਦੀਪ ਸਿੰਘ ਦੇਣ ਵਾਲਾ, ਮੈਂ ਉਹਨਾਂ ਨੂੰ ਮੰਨਦਾ। ਇਸ ਕਰਕੇ ਜੋ ਗੱਲ ਕੀਤੀ ਬੇਬਾਕ ਹੋ ਕੇ ਕੀਤੀ, ਡਰ ਪੈ ਕਿਸੇ ਦਾ ਨਹੀਂ ਜੀ। ਤੁਸੀਂ ਕਿਹਾ ਕਿ ਉਹਨਾਂ ਨੂੰ ਡਰ ਸੀਗਾ ਕਿ ਕਿਤੇ ਸਾਡੇ ਪੇਜਾਂ ਤੇ ਵੀ ਗਾਲੀ ਗਲੋਚ ਦਾ ਸ਼ੁਰੂ ਹੋ ਜਾਏ। ਸੋ ਮਨਿੰਦਰ ਜੀ, ਕਿਤੇ ਨਾ ਕਿਤੇ ਇੱਕ ਇੱਕ ਸਿੱਕੇ ਦੇ ਨਾ ਦੋ ਪਹਿਲੂ ਹੁੰਦੇ ਆ, ਹਰ ਇੱਕ ਗੱਲ ਦੇ ਵੀ ਦੋ ਪਾਸੇ ਹੁੰਦੇ ਆ। ਸੋ ਅਸੀਂ ਕਹਿ ਸਕਦੇ ਆ ਕਿ ਇੱਕ ਪਾਸੇ ਜਿਵੇਂ ਸੋਸ਼ਲ ਮੀਡੀਆ ਅਸੀਂ ਕਹਿ ਰਹੇ ਆ ਕਿ ਬਹੁਤ ਸਾਰੇ ਅਜਿਹੇ ਪੰਜਾਬ ਦੇ ਬੱਚੇ ਵੀ ਵਾਇਰਲ ਹੋਏ ਜੋ ਬਹੁਤ ਸੋਹਣਾ ਗਾਉਂਦੇ ਨੇ ਤੇ ਬਿਲਕੁਲ ਮਤਲਬ ਬਾਲੀਵੁੱਡ ਤੱਕ ਦੇ ਸਿੰਗਰਸ ਨੇ ਉਹਨਾਂ ਦੇ ਗਾਣੇ ਜਿਹੜੇ ਨੇ ਸ਼ੇਅਰ ਕੀਤੇ ਨੇ। ਸੋ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੋ ਡਾਊਟ ਕਿ ਪੋਜ਼ਿਟਿਵ ਜਾ ਰਿਹਾ, ਲੋਕਾਂ ਨੂੰ ਪਲੈਟਫਾਰਮ ਮਿਲ ਰਿਹਾ ਹੈ, ਬਟ ਸਿਰਫ ਜੇ ਆਪਾਂ ਪੰਜਾਬੀ ਇੰਡਸਟਰੀ ਦੀ ਹੀ ਗੱਲ ਕਰ ਰਹੇ ਹਾਂ, ਸੋ ਪੰਜਾਬੀ ਇੰਡਸਟਰੀ ਦੀ ਹੀ ਗੱਲ ਕਰਦੇ ਆ ਕਿ ਜਿਹੜਾ ਸੋਸ਼ਲ ਮੀਡੀਆ ਬਣ ਗਿਆ ਨਾ, ਉਹ ਸਿੰਗਰਸ ਦਾ ਬੜਾ ਸਟਰੋਂਗ ਪਲੈਟਫਾਰਮ ਬਣ ਗਿਆ ਕਿ ਉਹਨਾਂ ਨੂੰ ਕਿਸੇ ਦੀ ਲੋੜ ਨਹੀਂ ਹੈਗੀ, ਤਾਂ ਹੀ ਉਹ ਗੱਲ ਕਹਿੰਦੇ ਨੇ ਕਿ ਸਾਡੇ ਪੇਜ ਤੇ ਵੀ ਗਾਲੀ ਗਲੋਚਾ ਹੋ ਗਈ। ਉਹਦੇ ਤੇ ਕੀ ਥਾਟ ਆ ਤੁਹਾਡਾ? ਦੇਖੋ ਇਹ ਤੇ ਮੈਂ ਗੱਲ ਤੇ ਉਹੀ ਨਾ, ਸਿੰਗਰ ਦੀ ਜਿਹੜੀ ਇੱਜ਼ਤ ਸਾਰਾ ਕੁਛ ਸੋਸ਼ਲ ਮੀਡੀਆ ਤੇ ਟਿਕ ਗਿਆ ਆ, ਪਹਿਲਾਂ ਹੁੰਦਾ ਸੀ ਸਟੇਜਾਂ ਤੇ ਅਖਾੜਿਆਂ 'ਚ ਹੁੰਦਾ ਸੀ, ਹੁਣ ਸੋਸ਼ਲ ਮੀਡੀਆ ਤੇ ਟਿਕ ਗਿਆ, ਇਸ ਕਰਕੇ ਸਿੰਗਰ ਜਿਹੜੇ ਖੁੱਲ੍ਹ ਕੇ ਜਿਹੜੇ ਹੁਣ ਡਰਦੇ ਆ। ਚਲੋ ਠੀਕ ਹੈ ਯਾਰ, ਇੱਕ ਇੱਕ ਬੰਦਾ ਤੁਹਾਡੇ ਤੋਂ ਬਾਅਦ ਦੇ ਵਿੱਚ ਅਸਟੈਬਲਿਸ਼ ਹੋਇਆ ਇੰਡਸਟਰੀ ਦੇ ਵਿੱਚ ਰਾਈਜ਼ ਕੀਤਾ, ਮਾੜੇ ਘਰ ਤੋਂ, ਕੋਈ ਵੀ ਕਲਾਕਾਰ ਲਾ ਲਓ, ਮਾੜੇ ਘਰ ਤੋਂ ਉੱਠ ਕੇ ਰਾਈਜ਼ ਕੀਤਾ, ਵੈਰੀ ਗੁੱਡ ਆ, ਉਹਦੇ ਲਈ ਕੋਚ ਹੋਵੋ। ਪਰ ਜਦੋਂ ਉਹ ਬੰਦਾ ਗਲਤ ਕਰਦਾ ਉਹਨੂੰ ਦੱਸੋ ਦੱਸਣ 'ਚ ਕੀ ਹਰਜ ਆ? ਪਰ ਹੁਣ ਜੇ ਕੀ ਪਤਾ ਕਈਆਂ ਨੇ ਸਮਝਾਇਆ ਵੀ ਨਾ ਹੋਵੇ ਪਹਿਲਾਂ, ਪਰ ਫਿਰ ਵੀ ਉਹ ਬਾਰ ਬਾਰ ਇੱਕੋ ਚੀਜ਼, ਬਾਰ ਬਾਰ ਇੱਕੋ ਚੀਜ਼, ਜਦੋਂ ਇੱਕ ਆਪਣੇ ਸੀਨੀਅਰ ਕਲਾਕਾਰ ਤੇ ਉਂਗਲ ਚੁੱਕੀ ਗਈ, ਫਿਰ ਤਾਂ ਮਗਰ ਪਿੱਛੇ ਤਾਂ ਕੁਛ ਰਹਿ ਹੀ ਨਹੀਂ ਗਿਆ। ਫਿਰ ਜਿਹੜੇ ਸਾਡੀ ਸਾਡੀ ਜਿੱਦਾਂ ਹਮ ਉਮਰ ਕਲਾਕਾਰਾਂ ਦੀ, ਤਾਂ ਫਿਰ ਕਿਸੇ ਨੇ ਕੀ ਕਰਨੀ ਹੈ? ਜਦੋਂ ਬੰਦਾ ਕੋਈ ਸੀਨੀਅਰ ਕਲਾਕਾਰ ਨੂੰ ਕਹਿੰਦਾ ਵੀ ਮੈਂ ਕਾਲਰਾਂ ਨੂੰ ਹੱਥ ਪਾ ਲੂੰ, ਉਹ ਕਰ ਦੂੰ, ਮੈਂ ਜੇ ਕਰ ਦੂੰ, ਉਹ ਚੀਜ਼ਾਂ ਫਿਰ ਉਹ ਸਮਝ ਤੋਂ ਬਾਹਰ ਆ, ਪਰ ਖੁੱਲ੍ਹ ਕੇ ਕੋਈ ਗੱਲ ਕਰਨ ਨੂੰ ਤਿਆਰ ਨਹੀਂਗਾ। ਸੋ ਮੈਂ ਇਹ ਸਟੈਪ ਲੈ ਲਿਆ, ਮੈਨੂੰ ਕੋਈ
ਕੋਈ ਐਡੀ ਆਪਾਂ ਨੂੰ ਨੇਮ ਫੇਮ ਦੀ ਭੁੱਖ ਨਹੀਂ ਗੀ, ਸੋ ਇਸ ਕਰਕੇ ਮੈਂ ਵਿਵਾਹ ਹੋ ਕੇ ਸਟੇਟਸ ਜ਼ਾਹਰ ਕਰਤਾ। ਓਕੇ, ਸੋ ਇਹ ਕਿਤੇ ਨਾ ਕਿਤੇ ਇੰਟਰਵਿਊ ਜ਼ਰੂਰੀ ਵੀ ਸੀਗਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਗਲਤ ਫੇ ਵੀ ਸੀਗੀ ਕਿ ਕਿਤੇ ਤੇਰਾ ਚਿੱਤਾ ਗਾਣਾ ਜਿਹੜਾ ਸੀ, ਅਸੀਂ ਕਹਿ ਸਕਦੇ ਕਿ ਉਹਦੇ ਹੀ ਪਾਰਟਸ ਪਸੰਦ ਆਏ ਨੇ, ਸੋ ਕਿਤੇ ਨਾ ਕਿਤੇ ਤੁਸੀਂ ਉਸ ਤੋਂ ਹਟ ਕੇ ਲੋਕਾਂ ਨੂੰ ਆਪਣੀ ਪ੍ਰੈਜੈਂਸ ਦਿਖਾਉਣਾ ਚਾਹੁੰਦੇ ਸੀਗੇ। ਸੋ ਇਸ ਇੰਟਰਵਿਊ ਤੋਂ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਗੱਲ ਕਲੀਅਰ ਹੋ ਗਈ ਹੋਣੀ ਕਿ ਤੁਸੀਂ ਬੇਬਾਕ ਤਰੀਕੇ ਨਾਲ ਅੱਗੇ ਆਏ ਹੋ, ਕਿਉਂਕਿ ਜਿਸ ਇੰਡਸਟਰੀ ਨੂੰ ਤੁਸੀਂ ਇੰਨਾ ਦਿੱਤਾ, ਤੁਸੀਂ ਗਾਣੇ ਕੀਤੇ, ਤੁਸੀਂ ਉਸਦੀ ਰਿਸਪੈਕਟ ਕਰਦੇ ਹੋ, ਆਪਣੇ ਸੀਨੀਅਰਸ ਦੀ ਰਿਸਪੈਕਟ ਕਰਦੇ ਹੋ, ਉਹ ਇੰਡਸਟਰੀ ਨੀਚੇ ਜਾ ਰਹੀ ਆ, ਕਿਤੇ ਨਾ ਕਿਤੇ ਇੱਕ ਗਲਤ ਮੈਸੇਜ ਦੇ ਰਹੀ ਆ ਲੋਕਾਂ ਨੂੰ। ਹਾਂਜੀ ਬਿਲਕੁਲ, ਇਹ ਹੁਣ ਗਾਇਕੀ ਰਹਿ ਨਹੀਂ ਨਾ ਗਈ, ਹੁਣ ਮੈਂ ਇੱਕ ਗੱਲ ਹੋਰ ਕਹੀ ਨਾ ਕਿ ਅੱਜ ਕੱਲ ਕੋਈ ਵੀ ਗਾਲੇ, ਗਾਇਕੀ ਦਾ ਖਤਮ ਹੋ ਗਿਆ ਕੰਮ, ਗਾਇਕੀ ਵਾਲਾ ਮੇਲਾ ਖਤਮ ਹੋ ਗਿਆ। ਅੱਜ ਕੱਲ ਕੋਈ ਵੀ ਗਾਲੇ ਸਿਰਫ ਬੰਦਾ ਗੂੰਗਾ ਨਹੀਂ ਹੋਣਾ ਚਾਹੀਦਾ, ਗਾਇਕੀ ਤੇ ਇਸ ਹੱਦ ਤੱਕ ਗਿਰ ਚੁੱਕੀ ਆ, ਜੇ ਇੰਨਾ ਸੌਖਾ ਕੰਮ ਹੋ ਗਿਆ ਫਿਰ ਵੀ ਲੜਾਈਆਂ ਝਗੜੇ ਕਿਉਂ, ਫਿਰ ਵੀ ਆ ਆਪਣਾ ਦਿਨ ਦਿਨ ਦਿਹਾੜੇ ਕਿਉਂ ਇਹ ਕੀਤਾ ਜਾਂਦਾ ਵਾ ਕਿਸੇ ਨਾ ਕਿਸੇ ਨੂੰ ਟਾਰਗੇਟ, ਉਹ ਜਿਹੜੀਆਂ ਚੀਜ਼ਾਂ ਉਹ ਨਹੀਂ ਹੋਣੀਆਂ ਚਾਹੀਦੀਆਂ ਸਾਡੀ ਇੰਡਸਟਰੀ ਦੇ ਵਿੱਚ। ਇਹ ਮੈਂ ਪੋਸਟ ਅੱਕ ਕੇ ਪਾਈ ਜਦੋਂ ਸਾਡੇ ਸੀਨੀਅਰ ਕਲਾਕਾਰ ਕਿਸੇ ਨੂੰ ਇਹ ਏਦਾਂ ਕਹਿ ਲਿਆ ਗਿਆ, ਫਿਰ ਉਸ ਤੋਂ ਬਾਅਦ ਤੇ ਹੱਥ ਮੁੱਕ ਜਾਂਦੀ ਹੈ ਜੀ, ਫਿਰ ਤਾਂ ਕੋਈ ਪਿੱਛੇ ਰਿਹਾ ਹੀ ਨਹੀਂ ਗਿਆ। True, so I'm sure ਕਿ ਬਹੁਤ ਸਾਰੇ ਲੋਕਾਂ ਨੂੰ ਕਲੀਅਰ ਹੋ ਗਿਆ ਹੋਣਾ ਤੁਹਾਡਾ ਪੁਆਇੰਟ ਆਫ ਵਿਊ, ਆਲਰੇਡੀ ਹੋ ਗਿਆ, ਬੜਾ ਟਾਈਮ ਹੋ ਗਿਆ ਪੋਸਟ ਨੂੰ ਪਾਏ ਹੋਏ, ਤੇ ਇਸ ਇੰਟਰਵਿਊ ਤੋਂ ਬਾਅਦ ਆਮ ਸ਼ੋਰ ਬਿਲਕੁਲ ਹੀ ਕਲੀਅਰ ਹੋ ਗਿਆ ਹੋਵੇਗਾ ਕਿ ਤੁਹਾਨੂੰ ਕੋਈ ਵੀ ਭੁੱਖ ਨਹੀਂ ਆ ਫੇਮ ਦੀ, ਪੋਪੂਲੈਰਿਟੀ ਦੀ, ਸਿਰਫ ਤੁਸੀਂ ਇੱਕ ਇੱਜ਼ਤ ਦੇ ਮਾਰੇ ਕਰ ਰਹੇ ਹੋ। ਹਾਂਜੀ, ਇੱਕ ਮੈਂ ਤੁਹਾਨੂੰ ਹੋਰ ਛੋਟੀ ਜਿਹੀ ਗੱਲ ਦੱਸਦਾ ਕਿ ਮੈਂ ਜਿੱਦਾਂ ਦੀ ਪੋਸਟ ਪਾਈ ਮੈਨੂੰ ਬੜੇ ਫੋਨ ਆਏ, ਆ ਜਿਹੜੇ ਕੁਝ ਫੋਨ ਆਏ ਧਮਕੀਆਂ ਵਾਲੇ, ਬਿਲਕੁਲ ਜਿਹੜੇ ਧਮਕੀਆਂ ਦੇ ਉੱਤਰੇ। ਹੁਣ ਮੈਂ ਕੱਲ ਦੀ ਗੱਲ ਦੱਸਦਾ ਜੀ, ਹੁਣ ਆਪਣੇ ਯੂਥ ਦਾ ਬੇੜਾ ਕਿੱਥੋਂ ਤੱਕ ਗਰਕ ਹੋ ਚੁੱਕਿਆ ਉਹ ਵੀ ਤੁਹਾਨੂੰ ਮੈਂ ਦੱਸਦਾ ਜੀ। ਕੱਲ ਰਾਤ 1 ਵਜੇ ਮੈਂ ਇੱਥੇ 1:30 ਵਜੇ ਦਾ ਟਾਈਮ ਮੈਂ ਸੁੱਤਾ ਪਿਆ ਸੀ, ਮੈਨੂੰ ਇੰਡੀਆ ਤੋਂ ਕੋਈ ਕਾਲ ਆਉਂਦੀ ਆ। ਹੁਣ ਜਿੱਦਾਂ ਉਹ ਮੁੰਡਾ ਬੋਲਦਾ ਮੈਂ ਤੁਹਾਨੂੰ ਉਦਾਂ ਹੀ ਬੋਲ ਕੇ ਦੱਸਦਾ ਵੀ ਬਦਮਾਸ਼ੀ, ਵੇਖੋ ਫੈਨਸ ਆ ਜਾਂ ਬਦਮਾਸ਼, ਮੈਨੂੰ ਕੋਈ ਸਮਝ ਨਹੀਂ ਆਉਂਦੀ। ਮੈਨੂੰ ਕਹਿੰਦਾ, ਮੈਂ ਫੋਨ ਚੁੱਕਿਆ, ਮੈਂ ਹਾਂਜੀ ਹੈਲੋ, ਕਹਿੰਦਾ ਹੈਲੋ ਮਨਿੰਦਰ ਪਾਲ ਬੋਲਦਾ। ਮੈਂ ਕਿਹਾ ਹਾਂਜੀ ਵੀਰੇ, ਹੁਕਮ ਕਰੋ। ਉਹ ਤੂੰ ਸਾਨੂੰ ਬੜਾ ਮਾੜਾ ਚੰਗਾ ਬੋਲਦਾ ਓਏ, ਤੈਨੂੰ ਦੱਸੀਏ। ਮੈਂ ਫਿਰ ਗੁੱਸੇ 'ਚ ਬੋਲਿਆ ਅੱਗੋਂ, ਮੈਂ ਫੋਨ ਕੱਟ ਓਏ, ਮੇਰਾ ਜਿੱਦਾਂ ਹੁਣ ਮੈਂ ਕਹਿ ਰਿਹਾ ਨਾ ਇਹ ਤੋਂ ਵੀ ਜ਼ਿਆਦਾ ਲਾਊਡਲੀ ਬੋਲਿਆ, ਮੈਂ ਫੋਨ ਕੱਟ, ਮੇਰਾ ਟਾਈਮ ਨਾ ਖਰਾਬ ਕਰ। ਅੱਗੋਂ ਕਹਿੰਦਾ, ਭਾਜੀ ਤੁਸੀਂ ਤੇ ਗੁੱਸੇ 'ਚ ਬੋਲ ਪਏ ਜੇ, ਤੇ ਮੈਂ ਵੀ ਮੇਰੇ ਮੂੰਹ 'ਚ ਘੁੰਗੜੀਆਂ ਪਈਆਂ ਯਾਰ, ਜੇ ਸਿੰਗਰ ਆ ਤਾਂ ਮੈਂ ਫੋਨ ਕੱਟ ਕੇ ਜੀ ਮੈਂ ਦੇਖੋ ਫੋਨ ਕੱਟਿਆ, ਵਟਸਐਪ ਤੇ ਕਾਲ ਆਈ, ਵਟਸਐਪ ਤੇ ਉਹਦੀ ਫੋਟੋ ਕੀ ਵੇਖਣਾ ਜੀ, ਉਹ 17-18 ਸਾਲ ਦਾ ਮੁੰਡਾ ਆ ਬੱਚਾ, ਧਮਕੀਆਂ ਦੇ ਰਿਹਾ ਆ। ਇਹ ਇਹ ਇੱਕ ਫੈਨ ਫੋਲੋਇੰਗ ਤਾਂ ਹੈ ਨਹੀਂ, ਉਹ ਤਾਂ ਗੱਲ ਮੁੱਕਦੀ ਨਾ ਵੀ ਦੁੱਧ ਵਾਲੀ ਬੋਤਲ ਛੁੱਟੀ ਤੇ ਫੋਨ ਹੱਥ 'ਚ ਆ ਗਿਆ, ਤੇ ਗਾਣੇ ਜਿਹੜੇ ਆ ਉਹ ਪਰੋਸੇ ਜਾ ਰਹੇ ਆ, ਤੇ ਆਪਾਂ ਗਲਤ ਪਾਸੇ ਨੂੰ ਆਪਾਂ ਜਿਹੜੀ ਸਾਡੀ ਪੀੜ੍ਹੀ ਜਾ ਰਹੀ ਆ। ਇਹ ਇਹ ਮੈਂ ਮਤਲਬ ਇੱਕ ਹੁੰਦਾ ਨਾ ਇੱਕ ਫੈਨ ਸੂਝਵਾਨ ਹੁੰਦਾ, ਹੁਣ ਜਿਹੜੇ ਮੁੰਡੇ ਸੂਝਵਾਨ ਸੀ ਉਹਦੇ ਫੈਨ ਸੀਗੇ, ਉਹਨਾਂ ਨੇ ਮੇਰੇ ਨਾਲ ਬੜੇ ਤਰੀਕੇ ਵਧੀਆ ਨਾਲ ਗੱਲ ਕੀਤੀ, ਜਿਹੜੇ ਛੋਟੇ ਨੇ ਸ਼ਲਾਰੂ ਜੇ ਉਹ ਹੁਣ ਉਹ ਉਲਟ ਜਿਹੀਆਂ ਗੱਲਾਂ ਕਰਦੇ, ਫਿਰ ਇਹੋ ਕੁਝ ਜਾਣਾ ਅੱਗੇ। ਬਿਲਕੁਲ, ਕਿਤੇ ਨਾ ਕਿਤੇ ਬੜਾ ਜ਼ਿਆਦਾ ਯੂਥ ਦੇ ਉੱਤੇ ਵੀ ਫਰਕ ਪੈ ਰਿਹਾ ਸਾਡੇ ਦੇ। ਤੇ ਹੁਣ ਫਿਰ ਮੇਰੇ ਫੇਸਬੁੱਕ ਦੇ ਉੱਤੇ ਥੱਲੇ ਕਮੈਂਟ ਆਉਂਦੇ ਆ ਜੀ, ਤੂੰ ਸੈਡ ਗੀਤ ਗਾਉਂਦਾ। ਹੁਣ ਜੇ ਮੇਰਾ ਇੱਕ ਸੈਡ ਗੀਤ ਚੱਲ ਗਿਆ ਜਾਂ ਫਿਰ ਦੂਜਾ ਵੀ ਚੱਲ ਗਿਆ, ਤੀਜਾ ਵੀ ਚੱਲ ਗਿਆ, ਮੈਨੂੰ ਸੈਡ ਗੀਤ, ਜਦੋਂ ਇੱਕ ਬੰਦਾ ਪਹਿਲੇ ਸੈਡ ਗੀਤ ਨਾਲ ਹਿੱਟ ਹੋ ਜਾਂਦਾ, ਲੋਕੀ ਉਹਨੂੰ ਸੈਡ ਗੀਤਾਂ ਵਾਲਾ ਹੀ ਸਮਝਣ ਡਿਆ ਵੀ ਇਹ ਰੀਤ ਚੱਲੀ ਆ ਰਹੀ ਆ, ਪਰ ਇਹ ਨਹੀਂ ਦੇਖਦੇ ਬੰਦਾ ਕੀ ਕੁਝ ਗਾ ਸਕਦਾ। ਤੇ ਮੈਂ ਕਦੀ ਜ਼ਿਆਦਾ ਕੋਸ਼ਿਸ਼ ਵੀ ਨਹੀਂ ਕੀਤੀ ਵੀ ਮੈਂ ਜ਼ਿਆਦਾ ਗਾਇਕੀ ਵੱਲ ਖਿਆਲ ਨਹੀਂ ਦਿੰਦਾ, ਸ਼ਾਇਦ ਇਸ ਕਰਕੇ। ਹੁਣ ਮੈਂ ਇੱਕ ਹੋਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਦੇਣਾ ਚਾਹੁੰਦਾ ਵੀ ਇੱਕ ਕਹਿੰਦਾ ਨਾ ਵੀ ਉਹ ਬੰਦੇ ਨੂੰ ਅੱਕ ਕੇ ਅੱਕ ਚੱਬਣਾ ਪੈਂਦਾ, ਉਹ ਗੱਲ ਆ, ਮੈਂ ਕਦੀ ਇੱਦਾਂ ਦੇ ਗੀਤ ਗਾਉਣੇ ਨਹੀਂ ਚਾਹੁੰਦਾ, ਪਰ ਮੈਂ ਹੁਣ ਗੀਤ ਰਾਤੀ ਕੱਲ ਅੱਕ ਕੇ ਇਹਨਾਂ ਲੋਕਾਂ ਦੇ ਕਮੈਂਟਾਂ ਤੋਂ ਕਿ ਤੂੰ ਹੋਰ ਕੁਛ ਉਹ ਜੇ ਬਲਾਂਡੀ, ਮੈਨੂੰ ਬੜਾ ਕੁਛ ਲੋਕਾਂ ਨੇ ਕਿਹਾ ਫੇਮ ਭਾਲਦਾ, ਫੇਮ ਤਾਂ 2012 ਚ ਆਪਾਂ ਪਾਲਿਆ ਸੀ, ਹੁਣ ਅੱਕ ਕੇ ਅੱਕ ਚੱਬਣ ਲੱਗਾ ਆ ਕਿ ਰਾਤੀ ਮੈਂ ਗਾਣਾ ਇੱਕ ਰਿਕਾਰਡ ਕੀਤਾ ਆ, ਉਹ ਬਹੁਤ ਜਲਦੀ ਹੁਣ ਮੈਂ ਲੈ ਕੇ ਆਉਣਾ, ਉਦਾਂ ਮੇਰਾ ਗਾਣਾ ਲਿਆਉਂਦਾ ਕੋਈ ਪਲਾਨ ਨਹੀਂ ਸੀ ਅਜੇ। ਚਲੋ ਇਹਨਾਂ ਦੇ ਕਰਕੇ ਕਿਤੇ ਨਾ ਕਿਤੇ ਤੁਸੀਂ ਦੁਬਾਰਾ ਸੁਣਨ ਨੂੰ ਮਿਲੋਗੇ, ਇਹਨਾਂ ਦੇ ਕਰਕੇ ਕਿਤੇ ਸਾਨੂੰ ਫਾਇਦਾ ਹੋ ਗਿਆ ਤੁਹਾਡੀ ਆਵਾਜ਼ ਸੁਣਨ ਦਾ। ਚਲੋ ਇਹ ਸੋ ਹਾਂਜੀ ਜੀ, ਸੋ ਉਹ ਜਿਹੜਾ ਗਾਣਾ ਸੀ ਤੇਰਾ ਚੇਤਾ, ਕਿਉਂਕਿ ਮਾਹੌਲ ਥੋੜਾ ਗਰਮ ਗਰਮ ਹੋ ਗਿਆ ਤੇ ਤੁਸੀਂ ਦੇਤੀ ਗੁੱਡ ਨਿਊਜ਼ ਵੀ ਤੁਸੀਂ ਦੂਜਾ ਗਾਣਾ ਲੈ ਕੇ ਆ ਰਹੇ ਹੋ, ਸੋ ਕੀ ਪਤਾ ਕਿ ਇਸ ਗਾਣੇ ਦੇ ਰਾਹੀਂ ਲੋਕਾਂ ਨੂੰ ਪਤਾ ਲੱਗ ਜਾਏ ਕਿ ਤੁਸੀਂ ਸਿਰਫ ਸੈਡ ਗਾਣੇ ਹੀ ਨਹੀਂ ਬਲਕਿ ਉਸ ਤੋਂ ਹਟ ਕੇ ਵੀ ਗਾ ਸਕਦੇ ਹੋ। ਬਿਲਕੁਲ, ਗਾ ਸਭ ਕੁਛ ਸਕਦੇ ਹਾਂ ਜੀ, ਕਦੀ ਕੋਸ਼ਿਸ਼ ਹੀ ਨਹੀਂ ਕੀਤੀ, ਜ਼ਰੂਰ ਹੁਣ ਪਤਾ ਲੱਗੂਗਾ। ਗੱਲ ਤੇ ਇਹ ਆ ਵੀ ਹੁਣ ਕਿਸੇ ਦੇ ਜਿਹੜੇ ਕਿਸੇ ਦੀ ਮਾਰੀ ਬੋਲੀ ਜੇ ਮੈਨੂੰ ਉਦੋਂ ਤੇਰਾ ਚੇਤਾ ਦਾ ਸਟਾਰ ਬਣਾ ਸਕਦੀ ਸੀ, ਤੇ ਇਹ ਕੀ ਪਤਾ ਇਹਨਾਂ ਜਿਹੜੇ ਆ ਜਿਹੜੇ ਹੁਣ ਚਲਾਰੂ ਜੇ ਮੇਰੇ ਥੱਲੇ ਕਮੈਂਟ ਕਰਦੇ ਆ ਸਟੇਟਸਾਂ ਤੇ, ਇਹਨਾਂ ਦੀਆਂ ਬੋਲੀਆਂ ਨੇ ਕਦੇ ਮੈਨੂੰ ਹੁਣ ਦੂਜੇ ਪਾਸੇ ਨੂੰ ਤੋਰਨਾ ਸਾਈਡ ਕੀਤਾ ਤੋਂ। ਬਿਲਕੁਲ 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 ਬਿਲਕੁਲ, ਦੇਖੋ ਜੋ ਹੁਣ ਇਸ ਤੋਂ ਤੁਸੀਂ ਫੇਮਸ ਹੋਏ ਹੋ ਗਾਣੇ ਤੋਂ, ਤੇ ਮੈਨੂੰ ਉਹ ਪਰਸਨਲੀ ਗਾਣਾ ਬਹੁਤ ਪਸੰਦ ਆ, ਚਲੋ ਜੋ ਮਰਜ਼ੀ ਸੀਗਾ ਲਿਰਿਕਸ, ਜੋ ਮਰਜ਼ੀ ਸੀਗੇ ਕੁੜੀ ਲਈ, ਬਟ ਆਈ ਲਵ ਦੈਟ ਪਰਸਨਲੀ, ਸੋ ਉਹਦੀਆਂ ਦੋ ਲਾਈਨਾਂ ਹੋ ਜਾਏ, ਕਿਉਂਕਿ ਹੁਣ ਵੀਡੀਓ ਕਾਲ ਤੇ ਤੁਸੀਂ ਆਏ ਹੋਏ ਹੋ ਤਾਂ ਇੱਦਾਂ ਜਾਓਗੇ ਤਾਂ ਫੈਨਸ ਬੁਰਾ ਮੰਨ ਜਾਣਗੇ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਜਦ ਕੋਈ ਨਾਰੀ ਯਾਰੀ ਨਾਲ ਬੇਵਫਾਈਆਂ ਕਰਦੀ ਏ ਉਹਦੇ ਵੱਲ ਵੇਖ ਕੇ ਤੇਰਾ ਚੇਤਾ ਆ ਜਾਂਦਾ ਜਦ ਵਿਛੜਨ ਦੇ ਲਈ ਹਾਂ ਛੱਡਣ ਦੇ ਲਈ ਤੋਮਤ ਯਾਰ ਤੇ ਤਰਦੀ ਏ ਉਹਦੀ ਚਾਲ ਵੇਖ ਕੇ ਮੇਰਾ ਦਿਲ ਕਮਲਾ ਜਾਂਦਾ ਜਦ ਕੋਈ ਨਾਰੀ ਯਾਰੀ ਨਾਲ ਬੇਵਫਾਈਆਂ ਕਰਦੀ ਏ ਉਹਦੇ ਵੱਲ ਵੇਖ ਕੇ ਤੇਰਾ ਚੇਤਾ ਆ ਜਾਂਦਾ थैंक यू सो मच मनिंदर जी ते अगे होप कर दे कि इस तो हट के तुसी कह चुके हो कुछ आ रहा है ते नेक्स्ट चाहवांगे तुसी वापसी करो ते थोड़े गाने असी सुनिए क्योंकि जिहड़ी पंजाबी इंडस्ट्री एदा चल के एदा हो गई आ थोड़े वर्गे सिंगर वापस आके जिहड़ा आ ओ मान थोड़ा जिहा वापस लैके आए असी आही वेट करांगे हाँ जी जरूर जी चलो आस करते हैं भी जिद्दां तुसी मैनूं हुण कह रहे हो भी तुसी वधिया तरीके नाल कोई होर भी नवां लैके आओगे ਇਹ ਕੋਸ਼ਿਸ਼ ਹੈ ਜੀ ਮੈਂ ਕੋਸ਼ਿਸ਼ ਕਰ ਰਿਹਾ ਹਾਂ ਵੀ ਆਪਣੇ ਆਪ ਨੂੰ ਹੁਣ ਥੋੜਾ ਜਿਹਾ ਜਿਹੜੀ ਲੀਹ ਦੇ ਵਿੱਚ ਮੈਨੂੰ ਲੋਕਾਂ ਨੇ ਸਮਝਿਆ ਵੀ ਯਾਰ ਇਹ ਇੱਕੋ ਲੀਹ ਦੇ ਉੱਤੇ ਤੁਰ ਸਕਦਾ ਹੁਣ ਉਸ ਤੋਂ ਥੋੜਾ ਜਿਹਾ ਹਟ ਕੇ ਮੈਂ ਚੱਲਣਾ ਚਾਹੁੰਦਾ ਹਾਂ ਸ਼ਾਇਦ ਆ ਜਿਹੜੇ ਥੱਲੇ ਜਿਹਨਾਂ ਕਮੈਂਟ ਕੀਤੇ ਉਹਨਾਂ ਨੇ ਮੈਨੂੰ ਹੁਣ ਇੱਧਰ ਨੂੰ ਤੋਰਨਾ ਆ ਤੇ ਕੋਈ ਨੀ ਉਹ ਵੀ ਖਰੇ ਉਤਰਾਂਗੇ ਪੂਰਾ ਜ਼ੋਰ ਲਾ ਦੇਵਾਂਗੇ ਜਦੋਂ ਲਾਇਆ ਜ਼ੋਰ ਆਪਾਂ ਪੂਰਾ ਲਾਇਆ ਤਾਂ ਆਪਾਂ ਕਾਮਯਾਬ ਵੀ ਹੋਏ ਹਾਂ ਕਿਰਪਾ ਮਾਲਕ ਦੀ ਇਹਦੀ ਆਪਣੇ ਦੋਵਾਂਗੇ ਬਿਲਕੁਲ ਬਿਲਕੁਲ ਅਸੀਂ ਹੋਪ ਕਰਾਂਗੇ ਤੇ ਥੈਂਕ ਯੂ ਸੋ ਮਚ ਤੁਸੀਂ ਆਪਣਾ ਟਾਈਮ ਦਿੱਤਾ ਇੰਨੇ ਦੂਰ ਤੁਸੀਂ ਬੈਠੇ ਹੈਗੇ ਹੋ ਤੇ ਬਸ ਆਹੀ ਆਸ ਕਰਦੇ ਹਾਂ ਤੁਸੀਂ ਸੇਫ ਰਹੋ ਆਪਦਾ ਖਿਆਲ ਰੱਖੋ ਥੈਂਕ ਯੂ ਜੀ ਥੈਂਕ ਯੂ ਬਹੁਤ ਬਹੁਤ ਮਿਹਰਬਾਨੀ ਡੇਲੀ ਪੋਸਟ ਵਾਲਿਆਂ ਦੀ ਵੀ ਮੈਨੂੰ ਆਪਣੇ ਚੈਨਲ ਦੇ ਰਾਹੀਂ ਮੇਰੇ ਸਰੋਤਿਆਂ ਦੇ ਰੂਬਰੂ ਕੀਤਾ ਤੇ ਮੇਰੀਆਂ ਜਿਹੜੀਆਂ ਕੁਝ ਰਹਿ ਗਈਆਂ ਗੱਲਾਂ ਜਾਂ ਕਹਿ ਲਓ ਜਿਵੇਂ ਵੀ ਆ ਮੇਰੇ ਵਿਚਾਰ ਜਿਹੜੇ ਮੇਰੇ ਸਰੋਤਿਆਂ ਦੇ ਤੱਕ ਪਹੁੰਚਾਉਣ ਦਾ ਹੀ ਮਾਧਿਅਮ ਬਣਿਆ ਮੇਰੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਇੰਟਰਵਿਊ ਕਰਨ ਲਈ ਤੇ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ ਤੇ ਮੇਰੇ ਸਾਰੇ ਚਾਹੁਣ ਵਾਲਿਆਂ ਦਾ ਸਰੋਤਿਆਂ ਦਾ ਚੰਗੇ ਮਾੜੇ ਕਮੈਂਟ ਕਰਨ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਬਹੁਤ ਜਲਦੀ ਮਿਲਾਂਗੇ ਕਿਸੇ ਨਾ ਕਿਸੇ ਨਵੇਂ ਗੀਤ ਨਾਲ ਥੈਂਕ ਯੂ ਬਿਲਕੁਲ ਬਿਲਕੁਲ ਥੈਂਕ ਯੂ ਸੋ ਮਚ ਮਨਿੰਦਰ ਜੀ ਥੈਂਕ ਯੂ ਸੋ ਮਚ ਤੁਸੀਂ ਦੇਖਦੇ ਰਹੋ ਡੇਲੀ ਪੋਸਟ ਪੰਜਾਬੀ ਤੇ ਟੇਕ ਕੇਅਰ ਆਪਦਾ ਖਿਆਲ ਰੱਖੋ ਸਾਈਨਿੰਗ ਆਫ